Good morning, student. Today we are going to start a new unit, Disaster Nursing and its Management. Disasters. First, the meaning of the disasters is alphabetical meaning of the disaster is destructions, D for destructions, I for incidents, S for suffering, and A for administrative financial failure. S for the sentiments, T for the trade dies, E for the eruptions of communicable disease, and R for research program and implementation. Disasters can be defined as any occurrence that causes damage to ecological disruptions, loss of human's life, deteriorations of health and health services on the scale sufficient to the warrant and the extraordinary response from outside the affected community or area, according to the WHO. Disasters hunda hai ki jada occurrence suddenly causes de naal damaging hundi hai, jadi ki ecological ek ta disturbance hundi hai, next is the human's life jadi ho destroy hundi hai, aur health services jadi ho scales de vich impacted hundi hai. डाइजेस्टर्स जेड़े है की आ इनू असीं बायोलॉजिकली मानते हैं, ह्यूमन्स मेड मानते हैं और की आ नैचुरल मानते हैं. ग्लोबल सेनारियो ते इंडियन सेनारियोज दे परस्पेक्टिव देखिए तो सेकंड मेजर ह्यूमन्स प्रॉब्लम आफ्टर द वॉर, वॉर तो बाद सेकंड मेन ह्यूमन्स प्रॉब्लम आती है डाइजेस्टर. डाइजेस्टर प्रोन कंट्री प्रोनी कंट्रीज 31 मेजर अर्थक्विक जिदे विच इंडिया दे विच 31 मेजर अर्थक्विक्स ने जिहड़े वो आ चुके ने ऑन द हिस्ट्री एंड द रिसर्च. टाइप ऑफ द डाइजेस्टर इज द बेस ऑन द ऑर्गन ऑर्गिजिन एंड बेस ऑन द स्पीड ऑफ द ऑनसेट. बेस ऑन द ऑन ऑर्गिजिन दैट इज द नैचुरल डाइजेस्टर ऑर्गेनाइज जिन्ना बोली होंगी है मैन मेड डाइजेस्टर. जिदा कि नैचुरल दे विच आ जाते हैं जेडे कि बाय द नैचुरल प्रोसैस होंगे मेन मैड आ जाते हैं, जिमें कि वॉर वगैरह हो गई या न्यूकलीयस बॉम्ब इदा के जो प्रोसैस ने मैन मेड चाहते हैं. बेस ऑन स्पीड के जो सडन ऑनसैट के हो गया जिदा कि अर्थक्विक हो गया. स्लो ऑनसैट के हो गया जो कि ग्रेजुअली स्प्रैड हों जिदा कि बायोलॉजिकली फॉर्म के हो गया कम्यूनिकेबल डिसीज का. टाइप ऑफ द नैचुरल डिजास्टर जी नैचुरल दैस इज द हाइड्रो. हाइड्रो इस इज द की आ मेट्रोलॉजिकल होंगे ये साइलोनस होंदिया ने. नैक्सट वन ये आ जाता स्ट्रॉम्स आ जाते हैं, स्नो स्ट्रॉम्स आ जाते हैं जोड़ा की आ वॉटर करके जी की फरदर उस चीज़ के सडनली की आेंजस होने करके डिजास्टर होने की आ जी उतों की पापूलेशन आफेक्टड होंगी है. साइलोनेंस होंगे कि एक सर्कुलेटरी मूवमेंट के डाउनवर्ड में जा रहा हों जिहड़ा कि है वोलंट वांगू कह सकते हैं वोलकैनो वांगू, बट ये वाटर के होंगे. नैक्सट इज द जियोग्राफिकली टोपोग्राफिकली दे विच की हुंदा है कि दे विच अर्थक्विक आ गया, लैंडस्लाइडिंग हो गया, वोलकैनोज हो गया. सो इह जी एक्टिविटीज़ दे नाल की है जिहड़ा की आ सडनली जिहड़ियां बिल्डिंग्स ने वो डिस्ट्रॉय हो जांदियां ने और जिहड़े ह्यूमन्स भी ना उन्हां दा की आ लॉस हुंदा, प्लस इकनोमिकली की है जिहड़ी जिहड़ा वो वीक चलिया जांदा. नैक्सट इज आ गया इनवायरमेंटल जिदा कि बायोलॉजिकली हूँ जो असं करंट इशूज़ में लैके असं एग्जाम्पल दे सकते हैं बायोलॉजिकली की है जिदा हूँ वायरस है जोड़ा वो इनवायरमेंटल एक्सपोजर के नाल है जोड़ा कि स्प्रैड हो रहा है कि वो एक जीनस एक वायरस है जोड़ा उत्ते अटैक कर रहा बॉडी के उत्ते और ह्यूमन है जोड़ा वो की है बहुत ज़्यादा लॉस हो रहा है. दैट इज़ द बायोलॉजिकली डिजास्टर. टाइप ऑफ द मैन मेड डिसऑर्डर जिन्हों के मैन ने अपने द्वारा बनाए होंगे. फर्स्ट इज द टेक्नोलॉजिकल डिजास्टर ये असं टेक्नोलॉजी के कहने कि जिम्मे एयरक्राफ्टिंग हो गया, न्यूकलीयस बॉम्ब एक्सप्लोरेशन हो गया या वो टेक्नोलॉजीज़ का फेलियर्स हो जाना ड्यूरिंग टू द प्रैक्टिस या उन्होंने इमरजेंसीज करके दैन इज द जोड़ा कि है अबनॉर्मैलिटीज डिवेलप होंदिया ने जोड़ा डिजास्टर है डिवेलप होंगे वा. नैक्सट इज आ गया इंडस्ट्रीअल्स. इंडस्ट्रीअल्स के आ गया टेक्नोलॉजिकली बिल्डिंग्स ने जिहड़ियां उन्हां दे विच असीं मल्टी कंपलैक्स बिल्डिंग्स नूं प्रमोट कर रहे हैं उहदे नाल की है जे बिल्डिंग दे विच कोई अबनॉर्मैलिटी आती है जां फिर की इंडस्ट्रीअल्स दीआं प्रोडक्शनस हुंदीआं ने प्रॉपरली नैगलीजेंसी है कि नॉर्मल टैंपरेचर नहीं रख्या गया या उहदी निगलैक्ट कर दिता गया जिहदे नाल की है उस पूरी पूरी दी जिहड़ी इंडस्ट्री है वह बर्न हो जाती है.
ਇਨਵਾਇਰਮੈਂਟਲ ਦੇ ਵਿੱਚ ਆ ਜਾਂਦੀਆਂ ਨੇ ਕਿ ਜਿਹੜੀਆਂ ਕੀ ਹੈ ਇਨਵਾਇਰਮੈਂਟਲ ਐਕਸਪੋਜ਼ਰ ਦੇ ਨਾਲ ਲਾਈਕ ਦੈਟ ਕਿ ਅਸੀਂ ਹੁਣ ਮੰਨਦੇ ਹਾਂ ਕਿ ਬਹੁਤ ਜ਼ਿਆਦਾ ਫਲੱਡ ਆ ਗਿਆ ਜਾਂ ਬਹੁਤ ਜ਼ਿਆਦਾ ਹੀਟ ਐਕਸਪੋਜ਼ਰ ਟੈਂਪਰੇਚਰ ਦੇ ਨਾਲ ਹੋ ਗਿਆ ਸੋ ਉਹਦੇ ਨਾਲ ਕਿ ਜਿਹੜਾ ਕੀ ਆ ਡੀਜਨੇਟਡ ਹੋ ਜਾਂਦਾ ਇਨਵਾਇਰਮੈਂਟਲ ਔਰ ਉਸ ਫੋਰਮ ਦੇ ਵਿੱਚ ਕੀ ਹੈ ਜਿਹੜੇ ਕੀ ਆ ਟ੍ਰੈਜਡੀਜ਼ ਨੇ ਜਿਹੜੀਆਂ ਉਹ ਆ ਜਾਂਦੀਆਂ ਨੇ ਮੈਨ ਮੇਡ ਦੇ ਵਿੱਚ ਇਨਵਾਇਰਮੈਂਟ ਇੱਦਾਂ ਹੈ ਕਿ ਜਿੱਦਾਂ ਕੀ ਆ ਪੋਲਿਊਸ਼ਨ ਹੈ ਜਿਹੜਾ ਉਹ ਇਨਵਾਇਰਮੈਂਟਲ ਵਿੱਚ ਕ੍ਰੀਏਟ ਕੀਤਾ ਜਾਂਦਾ ਮੈਨ ਮੇਡਸ ਦੇ ਦੁਆਰਾ ਪ੍ਰੀਵੀਅਸਲੀ ਸਾਡੇ ਕੋਲ ਲਾਸਟ ਈਅਰਸ ਦੀ ਹਿਸਟਰੀ ਸੀਗੀ ਕਿ ਜਿਹੜਾ ਕਿ ਆ ਸਮੋਕਿੰਗ ਉਹ ਐਕਸੈਸਿਵਲੀ ਹੋ ਗਈ ਸੀ ਉਹ ਇਨਵਾਇਰਮੈਂਟਲ ਕੀ ਸੀਗਾ ਕਿ ਡਿਜ਼ਾਸਟਰ ਸੀਗਾ ਜਿਹਦੇ ਕਰਕੇ ਐਕਸੀਡੈਂਟ ਰੇਸ਼ੋ ਜਿਹੜੀ ਹਾਇਰ ਹੋਈ ਸੀ ਔਰ ਅਸਥਮੈਟਿਕ ਜਿਹੜੇ ਪੇਸ਼ੈਂਟ ਸੀ ਉਹਨਾਂ ਦੀਆਂ ਕੰਪਲੀਕੇਸ਼ਨਸ ਹਾਇਰ ਹੋਈਆਂ ਸੀ ਔਰ ਡੈਥ ਰੇਟ ਅਸਥਮੈਟਿਕ ਪੇਸ਼ੈਂਟਸ ਦੀ ਹਾਇਰ ਹੋਈ ਸੀ ਸਕਿਉਰਿਟੀ ਰਿਲੇਟਡ ਹੋ ਜਾਂਦੀਆਂ ਜਿੱਦਾਂ ਕਿ ਆਰਮੀ ਹੋ ਗਿਆ ਪੁਲਿਸ ਹੋ ਗਿਆ ਵਾਇਲੈਂਸ ਬਿਹੇਵੀਅਰਸ ਹੋ ਗਿਆ ਜਾਂ ਜਿਹੜੇ ਕਿ ਜਿੱਦਾਂ ਧਰਨੇ ਵਗੈਰਾ ਉਹਨਾਂ ਦੇ ਫੋਰਮ ਦੇ ਵਿੱਚ ਉਹਨਾਂ ਨੂੰ ਯੂਜ਼ ਕਰਨਾ ਪੈਂਦਾ ਤਾਂ ਉਹਨਾਂ ਦੇ ਰਿਲੇਟਡ ਜਿਹੜੇ ਕੀ ਹੈ ਡਾਇਜੈਸਟਰ ਹੁੰਦਾ ਘੱਟ ਵੱਢ ਮਾਰ ਹੁੰਦੀ ਆ ਜੋ ਉਸ ਦੇ ਫੋਰਮ ਦੇ ਵਿੱਚ ਹਿਊਮਨਸ ਦਾ ਇਕਨੋਮਿਕ ਆ ਜਿਹੜੀ ਦੋਨੋਂ ਦਾ ਲੋਸ ਹੁੰਦਾ ਜਿੱਦਾਂ ਕਿ ਪ੍ਰੀਵੀਅਸ ਦੇ ਵਿੱਚ ਆਈ ਥਿੰਕ 2 ਈਅਰਸ ਅਗੋ ਦੀ ਹਿਸਟਰੀ ਹੈ ਕਿ ਜਦੋਂ ਰਾਮਹੀਮ ਦਾ ਕੇਸਿਸ ਸੀਗਾ ਉਹਦੇ ਫੋਰਮ ਦੇ ਵਿੱਚ ਕੀ ਸੀਗਾ ਕਿ ਜਾਂ ਫਿਰ ਹੁਣ ਰੀਸੈਂਟਲੀ ਦਿੱਲੀ 'ਚ ਹੋਇਆ ਸੀਗਾ ਸੋ ਉਸੇ ਫਾਰਮ ਦੇ ਵਿੱਚ ਜਿਹੜਾ ਕੀ ਆ ਹਿਊਮਨਸ ਬੀਨ ਦਾ ਲੋਸ ਹੋ ਰਿਹਾ ਔਰ ਪਲੱਸ ਕੰਟਰੀ ਦੀ ਜਿਹੜੀ ਇਕਨੋਮਿਕ ਆ ਉਹ ਡਾਊਨ ਜਾ ਰਹੀ ਹੈ ਜਾਂ ਫਿਰ ਵਾਰ ਵਗੈਰਾ ਦੇ ਟਾਈਮ ਜਿਹੜੀ ਆ ਕੀ ਆ ਲੋਸ ਹੋ ਰਿਹਾ ਲੈਵਲਸ ਆਫ ਡਿਜ਼ਾਸਟਰ ਡਿਜ਼ਾਸਟਰਸ ਦੇ ਵਿੱਚ ਫਸਟ ਵਨ ਇਜ ਦਾ ਕਮਿਊਨਿਟੀ ਅਸਿਸਟੈਂਸ ਆ ਗਿਆ ਐਕਸਟਰਨਲ ਅਸਿਸਟੈਂਸ ਆ ਗਿਆ ਜਾਂ ਫਿਰ ਸਟੇਟ ਲੈਵਲ ਐਂਡ ਦਾ ਫੈਡਰਲ ਅਸਿਸਟੈਂਟ ਜਿਹੜਾ ਕਿ ਆਪਣੇ ਲੈਵਲ ਤੇ ਆ ਗਿਆ ਜਾਂ ਫਿਰ ਕਮਿਊਨਿਟੀ ਦੇ ਬਿਹਾਫ ਤੇ ਹੋ ਗਿਆ ਜਾਂ ਫਿਰ ਬਾਹਰੋਂ ਆਊਟਰ ਸਾਈਡ ਦੀ ਕਰੈਕਟਰਿਸਟਿਕ ਆਫ ਦਾ ਡਿਜ਼ਾਸਟਰ ਜਿਹੜੀ ਕੀ ਆ ਪ੍ਰਡਿਕਟੇਬਿਲਟੀ ਕਰੈਕਟਰਿਸਟਿਕਸ ਕੀ ਕਰਦਾ ਡਾਇਜੈਸਟਰਸ ਕਿੰਨਾ ਕੁ ਇਫੈਕਟ ਪਾਉਂਦਾ ਫਸਟ ਇਜ਼ ਦਾ ਪ੍ਰਡਿਕਟੇਬਿਲਟੀ ਜੇ ਅਸੀਂ ਅੱਜ ਦੇ ਕਰੰਟ ਇਸ਼ੂਜ਼ ਨੂੰ ਲੈ ਕੇ ਚੱਲੀਏ ਕਿ ਉਸ ਵਾਇਰਸ ਦਾ ਕੀ ਅਟੈਕ ਹੋਏਗਾ ਦੈਟ ਇਜ਼ ਦਾ ਪ੍ਰਡਿਕਟੇਬਲ ਉਹ ਪਹਿਲਾਂ ਹੀ ਸੋਚਿਆ ਗਿਆ ਹੈ ਕਿ ਉਸਦਾ ਕੀ ਇਫੈਕਟ ਹੋਏਗਾ ਕੀ ਉਹਦਾ ਨੁਕਸਾਨ ਹੋਏਗਾ ਕੀ ਉਹ ਕਿੰਨਾ ਇਫੈਕਟ ਕਰੇਗਾ ਸਪੈਸ਼ਲੀ ਇਹ ਜਿਹੜੀ ਪਲੈਨਿੰਗ ਹੈ ਇਹ ਕੀ ਆ ਬਾਇਓਲੋਜੀਕਲੀ ਇਹਦੇ ਵਿੱਚ ਹੀ ਇਫੈਕਟਡ ਹੁੰਦੀ ਆ ਜਿਹੜੇ ਸਡਨਲੀ ਸਪੀਡਡ ਹੁੰਦੇ ਨੇ ਉਹਨਾਂ ਦੇ ਵਿੱਚ ਨਹੀਂ ਹੋ ਸਕਦੀ ਇਹ ਪ੍ਰਡਿਕਟੇਬਿਲਟੀ ਸੋ ਜਿਹੜੇ ਲੋ ਸਪੀਡਡ ਨੇ ਉਹਨਾਂ ਦੇ ਵਿੱਚ ਇਹ ਫਾਈਂਡ ਆਊਟ ਹੋ ਜਾਂਦੀ ਆ ਕੰਟਰੋਲੇਬਿਲਿਟੀ ਹਾਊ ਟੂ ਕੰਟਰੋਲ ਦੈਟ ਇਜ਼ ਦਾ ਪਲੈਨਿੰਗ ਹੁਣ ਜਿਹੜੇ ਕਰੰਟ ਇਸ਼ੂਜ਼ ਨੂੰ ਜੇ ਅੱਜ ਅਸੀਂ ਡਿਸਕਸ ਕਰੀਏ ਤਾਂ ਉਸਨੂੰ ਕੰਟਰੋਲਿੰਗ ਕਰਨ ਦੇ ਲਈ ਸੋਸ਼ਲਾਈਜ਼ ਜਿਹੜਾ ਡਿਸਟੈਂਸ ਆ ਉਸਨੂੰ ਇਨਹੈਂਸ ਕੀਤਾ ਗਿਆ ਦੈਟ ਇਜ਼ ਮੀਨ ਅਸੀਂ ਫਸਟ ਫਾਰਮ ਦੇ ਵਿੱਚ ਅਸੀਂ ਉਸਨੂੰ ਪਲੈਨਿੰਗ ਕਰਦੇ ਹਾਂ ਕਿ ਕਿੱਦਾਂ ਉਸਨੂੰ ਕੰਟਰੋਲ ਕਰਨਾ ਸਪੀਡ ਆਫ ਔਨਸੈਟ ਕਿੰਨੀ ਸਪੀਡ ਦੇ ਨਾਲ ਉਹ ਜਿਹੜਾ ਸਪਰੈਡ ਹੋ ਰਿਹਾ ਜੇ ਲੋਕਡਾਊਨ ਨੂੰ ਜੇ ਅੱਜ ਦੀ ਅਸੀਂ ਕੰਡੀਸ਼ਨਸ ਨੂੰ ਮੰਨੀਏ ਲੋਕਡਾਊਨ ਨੂੰ ਬ੍ਰੇਕਡਾਊਨ ਕਰ ਦਿੱਤਾ ਜਾਵੇ ਤਾਂ ਉਹਦੀ ਜਿਹੜੀ ਸਪੀਡ ਆਫ ਔਨਸੈਟ ਆ ਉਹ ਐਕਸਟੈਂਡ ਹੋ ਜਾਏਗੀ ਐਜ਼ ਦਾ ਕੰਪੇਅਰ ਆਫ ਟੂਡੇ ਸੋ ਜੇ ਅੱਜ ਦੇ ਦਿਨ 'ਚ ਲੋਕਡਾਊਨ ਹੈ ਤਾਂ ਉਹਦੀ ਜਿਹੜੀ ਸਪੀਡ ਆਫ ਔਨਸੈਟ ਆ ਉਹ ਘੱਟ ਹੈ ਇੰਡੀਆ 'ਚ ਹੁਣ ਇਕਨੋਮਿਕਲੀ ਤੁਸੀਂ ਸਾਰੀਆਂ ਕੰਟਰੀਜ਼ ਨੂੰ ਦੇਖ ਰਹੇ ਹੋ ਉਸ ਦੇ ਵਿੱਚ ਕੀ ਹੈ ਕਿ ਬਾਕੀ ਕੰਟਰੀਜ਼ ਦੇ ਵਿੱਚ ਸਪੀਡ ਆਫ ਔਨਸੈਟ ਹੈ ਇੰਡੀਆ ਦੇ ਵਿੱਚ ਉਹਦੀ ਸਪੀਡ ਸਲੋ ਹੈ ਕਿਉਂਕਿ ਇਹਦੇ ਵਿੱਚ ਲੋਕਡਾਊਨ ਹੋ ਗਿਆ ਉਹ ਕਮਿਊਨੀਕੇਸ਼ਨਸ ਨੂੰ ਬ੍ਰੇਕਡਾਊਨ ਕਰ ਦਿੱਤਾ ਗਿਆ ਲੈਂਥ ਆਫ ਫੋਰ ਵਾਰਮਿੰਗ ਕਿੰਨੀ ਉਹਦੀ ਕੀ ਆ ਪੀਰੀਅਡ ਕਿੰਨਾ ਹੈ ਕਿੰਨਾ ਉਹਦਾ ਐਕਸਟੈਂਡਡ ਹੈ ਉਹ ਹਲੇ ਕੰਪੈਕਟਡ ਨਹੀਂ ਹੈ ਉਹਦਾ ਇੰਪੈਕਟਡ ਕਦੋਂ ਪਏਗਾ ਜਿੰਨੀ ਦੇਰ ਤੱਕ ਸਾਡੇ ਕੋਲ ਵੈਕਸੀਨੇਸ਼ਨ ਨਹੀਂ ਆ ਜਾਂਦੀ ਸੋ ਲੈਂਥ ਆਫ ਫੋਰ ਕਿੰਨਾ ਹੈ ਉਹਦੇ ਲਈ ਅਸੀਂ ਕੋਈ ਵੀ ਪਰਟੀਕੁਲਰ ਡਿਸਾਈਡ ਨਹੀਂ ਕਰ ਸਕਦੇ ਡਿਊਰੇਸ਼ਨਸ ਆਫ ਇੰਪੈਕਟ ਇਸ ਚੀਜ਼ ਦਾ ਕਿੰਨੀ ਦੇਰ ਤੱਕ ਇੰਪੈਕਟ ਰਹੇਗਾ ਫੋਰ ਐਗਜ਼ਾਮਪਲ ਹੁਣ ਜੇ 1 ਈਅਰ ਤੱਕ ਫੋਰ ਐਗਜ਼ਾਮਪਲ ਆਈ ਐਮ ਨੋਟ ਸ਼ੋਰ 6 to 1 year ਤੱਕ ਜੇ ਲੋਕਡਾਊਨ ਐਕਸਟੈਂਡ ਹੁੰਦਾ ਹੈ ਤਾਂ ਕੰਟਰੀ ਦੀ ਇਕਨੋਮਿਕ ਤੇ ਬਹੁਤ ਜ਼ਿਆਦਾ ਇਫੈਕਟ ਪਏਗਾ ਕਦੋਂ ਤੱਕ ਜਾ ਕੇ ਜਿਹੜਾ 1 year ਦਾ ਲੋਸ ਆ ਉਹ ਕੰਪਨੀ ਕਵਰ ਕਰੇਗੀ ਦੈਟ ਇਜ਼ ਮੀਨਸ ਟੂ ਦਾ ਜਾਂ ਕੰਟਰੀ ਹੈ ਜਿਹੜੀ ਉਸ ਚੀਜ਼ ਨੂੰ ਕਵਰ ਕਰੇਗੀ ਦੈਟ ਇਜ਼ ਦਾ ਡੂਰੇਸ਼ਨ ਆਫ ਦਾ ਇੰਪੈਕਟ ਕਿੰਨੀ ਦੇਰ ਤੱਕ ਉਹ ਉਸ ਚੀਜ਼ ਨੂੰ ਕਵਰ ਕਰ ਲੈਣਗੇ ਜਾਂ ਕਿੰਨੀ ਦੇਰ ਤੱਕ ਉਸ ਚੀਜ਼ ਦੇ ਉਹਦਾ ਅਸਰ ਰਹੇਗਾ ਕਿੰਨੀ ਦੇਰ ਤੱਕ ਉਹਦੇ ਨਾਲ ਇਹਦਾ ਲੋਸ ਹੋਇਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕੀ ਆ ਕਰੈਕਟਰਿਸਟਿਕਸ ਡਿਪੈਂਡੈਂਟਸ ਨੇ ਡਾਇਜੈਸਟਰਸ ਦੇ ਵਿੱਚ ਸਕੋਪ ਐਂਡ ਇੰਟੈਂਸਿਟੀ ਆਫ ਇੰਪੈਕਟ ਸਕੋਪ ਕੀ ਆ ਉਹਦੇ ਵਿੱਚ ਸਾਡੇ ਕੋਲ ਸਕੋਪ ਕੀ ਫਰਦਰ ਨਿਕਲਦਾ ਹੈ ਕਿਉਂਕਿ ਜੇ ਇੰਡਸਟਰੀਅਲ ਫੋਰਮ ਦੇ ਵਿੱਚ ਅਸੀਂ ਅੱਜ ਇਕਨੋਮਿਕਲੀ ਉਸ ਚੀਜ਼ ਨੂੰ ਪ੍ਰਮੋਟ ਕਰਾਂਗੇ ਤਾਂ ਜਿਹੜੀ ਇਹ ਡਿਸੀਜ਼ ਹੈ ਉਹ ਚੀਜ਼ ਕੀ ਹੈ ਫਰਦਰ ਸਪਰੈਡ ਹੋਏਗੀ ਨਾਲ ਹੀ ਇਹ ਲੇਬਰ ਤਾਂ ਜਾਏਗੀ ਔਰ ਫਰਦਰ ਇਸ ਡਿਸੀਜ਼ ਨੂੰ ਕੰਟਰੋਲ ਕਰਨਾ ਔਖਾ ਹੋ ਜਾਏਗਾ ਸੋ ਇਸ ਕਰਕੇ ਕੀ ਆ ਇੰਡਸਟਰੀਅਲ ਇੰਪੈਕਟ ਜਿਹੜਾ ਕੀ ਆ ਇਕਨੋਮਿਕਲੀ ਜਿਹੜਾ ਉਹ ਚੀਜ਼ ਇੰਪੈਕਟ ਕਰ ਰਹੀ ਆ ਉਹ ਨੂੰ ਅਸੀਂ ਸਾਈਡ 'ਤੇ ਰੱਖ ਕੇ ਸਕੋਪ ਕੀ ਰਹਿ ਗਿਆ ਕਿ ਮੇਨ ਹਿਊਮੈਨਿਟੀ ਹੈ ਜਿਹੜੀ ਉਸ ਨੂੰ ਪ੍ਰੋਟੈਕਟ ਕੀਤਾ ਜਾਵੇ ਸੋ ਇਸ ਕਰਕੇ ਉਸ ਚੀਜ਼ ਦਾ ਕਿੰਨਾ ਇੰਪੈਕਟ ਫਰਦਰ ਹੋਏਗਾ ਜਾਂ ਕੀ ਉਸ ਚੀਜ਼ ਦਾ ਬੈਨੀਫਿਟ ਹੋਏਗਾ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਕਰੈਕਟਰਿਸਟਿਕ ਦੇ ਬਿਹਾਫ 'ਤੇ ਅਸੀਂ ਉਹਦੀ ਪਲੈਨਿੰਗ ਕਰਦੇ ਹਾਂ ਨੈਕਸਟ ਇਜ਼ ਡਿਜ਼ਾਸਟਰ ਨਰਸਿੰਗ ਇਟ ਕੈਨ ਬੀ ਡਿਫਾਈਨਡ ਐਜ਼ ਅ
adaptations of the professional nurse skill to recognizing and meeting the nurse, physician and emotional need resulting from our disaster. ਹੁਣ ਇਹਦੇ ਵਿੱਚ ਅਸੀਂ ਕੀ ਕਰਦੇ ਹਾਂ ਕਿ ਇਸ ਨੂੰ ਫਿਰ ਅਸੀਂ ਕਰੰਟ ਇਸ਼ੂਸ ਨਾਲ ਦੇ ਜੋੜੀਏ ਤਾਂ ਉਹਦੇ ਵਿੱਚ ਕੀ ਹੈ ਇੱਕ ਨਰਸਿਸ ਦੀ ਪੂਰੀ ਪਲੈਨਿੰਗ ਐਂਡ ਟ੍ਰੇਨਿੰਗ ਪੀਰੀਅਡ ਹੈ ਜਿਵੇਂ ਉਹਨਾਂ ਨੂੰ ਕੀ ਆ ਪ੍ਰੀਕਾਸ਼ਨਸ ਕਿੱਟ ਪ੍ਰੋਵਾਈਡਡ ਨੇ ਉਹਨਾਂ ਨੂੰ ਕੀ ਹੈ ਪ੍ਰੋਪਰ ਸਕਿਲਡ ਹੋਣਾ ਚਾਹੀਦਾ ਪਰਸਨ ਜਿਹੜਾ ਕੀ ਹੈ COVID-19 ਦੇ ਅਗੇਂਸਟ ਕੰਮ ਕਰ ਰਿਹਾ ਉਹਨਾਂ ਕੋਲ ਪ੍ਰੋਪਰ ਪ੍ਰੀਕਾਸ਼ਨਸ ਹੋਣੀਆਂ ਚਾਹੀਦੀਆਂ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਆ ਪੇਸ਼ੈਂਟਸ ਨੂੰ ਹਾਊ ਟੂ ਕੇਅਰ ਕਿਵੇਂ ਕਰਨੀ ਆ ਵੈਂਟੀਲੇਟ ਬਾਰੇ ਨੌਲੇਜ ਹੋਣੀ ਚਾਹੀਦੀ ਆ ਮੀਨਸ ਉਹਨਾਂ ਦੇ ਵਿੱਚ ਇੱਕ ਕੋਡਿੰਗ ਹੋਣੀ ਚਾਹੀਦੀ ਆ ਸਟਾਫ ਐਂਡ ਡਾਕਟਰਸ ਦੇ ਵਿੱਚ ਪਲੱਸ ਕੀ ਹੈ ਪੇਸ਼ੈਂਟਸ ਨੂੰ ਇਮੋਸ਼ਨਲ ਨੀਡਸ ਜਿੱਦਾਂ ਕੀ ਆ ਗਵਰਨਮੈਂਟ ਦੇ ਦੁਆਰਾ ਪਾਲਿਸੀਜ਼ ਦਿੱਤੀਆਂ ਜਾ ਰਹੀਆਂ ਨੇ ਕਿ ਜਿਹੜੇ ਪੇਸ਼ੈਂਟਸ ਹੋਣਗੇ ਉਹਨਾਂ ਦਾ ਟ੍ਰੀਟਮੈਂਟ ਆ ਜਿਹੜਾ ਉਹ ਗਵਰਨਮੈਂਟਸ ਦੇਗੀ ਦੈਟ ਮੀਨਸ ਮੀਨਸ ਇਮੋਸ਼ਨਲੀ ਉਹਨਾਂ ਦਾ ਸਟ੍ਰੈਸ ਲੈਵਲ 'ਤੇ ਵੀ ਉਹ ਪ੍ਰੋਪਰਲੀ ਇਫੈਕਟ ਨਹੀਂ ਪੈ ਰਿਹਾ ਸੋ ਇਸ ਕਰਕੇ ਪੇਸ਼ੈਂਟਸ ਨੂੰ ਕੀ ਹੈ ਕਿ ਸੈਟਿਸਫੈਕਟਰੀ ਲੈਵਲ ਆ ਜਿਹੜਾ ਉਹਦਾ ਇਨਹੈਂਸ ਕੀਤਾ ਜਾ ਰਿਹਾ ਉਹਨੂੰ ਟ੍ਰੀਟਮੈਂਟ ਪ੍ਰੋਵਾਈਡ ਕਰਵਾਇਆ ਜਾ ਰਿਹਾ ਦੈਟ ਇਜ਼ ਮੀਨਸ ਇਜ਼ ਅ ਕੋਲੈਬੋਰੇਟਡ ਜਿਹਦੇ ਵਿੱਚ ਕੀ ਆ ਸਾਰੀ ਟੀਮ ਇੱਕ ਕੰਮ ਕਰਦੀ ਆ ਗੋਲ ਆਫ ਦ ਡਾਇਜੈਸਟਰ ਨਰਸ ਦੇ ਗੋਲ ਕੀ ਆ ਮੀਟ ਦਾ ਇਮੀਡੀਏਟ ਬੇਸਿਕ ਸਰਵਾਈਵਲ ਨੀਡ ਆਫ ਦ ਅਫੈਕਟਡ ਪੇਸ਼ੈਂਟ ਹੁਣ ਪੇਸ਼ੈਂਟਸ ਨੂੰ ਇਮੀਡੀਏਟਲੀ ਕੀ ਆ ਜਿਹੜੀਆਂ ਉਹਦੀਆਂ ਨੀਡਸ ਨੇ ਉਸ ਨੂੰ ਪ੍ਰੋਵਾਈਡਡ ਹੋਣੀਆਂ ਚਾਹੀਦੀਆਂ ਨੇ ਅਫੈਕਟਡ ਪੇਸ਼ੈਂਟ ਹੈ ਜੇ ਅਸੀਂ ਅੱਜ ਦੀ ਹੀ ਗੱਲ ਕਰੀਏ ਤਾਂ ਉਹਦੇ ਵਿੱਚ ਕੀ ਆ ਕਿ ਪੇਸ਼ੈਂਟਸ ਨੂੰ ਇਮੀਡੀਏਟਲੀ ਅਸੀਂ ਕੀ ਆ ਬੇਸਿਕ ਸਰਵਾਈਵਲ ਨੀਡ ਕੀ ਆ ਕਿ ਪੇਸ਼ੈਂਟ ਨੂੰ ਆਈਸੋਲੇਟ ਕਰ ਦਿੰਦੇ ਹਾਂ ਤਾਂ ਕਿ ਉਹਦੀ ਫੈਮਿਲੀ ਆ ਜਿਹੜੀ ਦੂਸਰੀ ਪਰਸਨ ਦੇ ਉੱਤੇ ਉਹਦਾ ਇੰਪੈਕਟ ਨਾ ਪਵੇ ਆਈਡੈਂਟੀਫਾਈ ਪੋਟੈਂਸ਼ੀਅਲ ਫੋਰ ਟੂ ਦ ਸੈਕੰਡਰੀ ਡਾਇਜੈਸਟਰ ਹੁਣ ਉਹਦੇ ਵਿੱਚ ਕੀ ਹੈ ਕਿ ਮੇਨ ਇਹ ਫਾਈਂਡ ਆਊਟ ਹੁੰਦਾ ਕਿ ਕਿਹੜਾ ਪ੍ਰੋਨ ਟੂ ਹੋ ਗਿਆ ਅਪਰੋਚਸ ਬੋਥ ਰਿਸਕ ਐਂਡ ਰਿਸੋਰਸਿਸ ਇਨ ਦ ਇਨਵਾਇਰਮੈਂਟਲ ਹੁਣ ਅਪਰੋਚ ਕਰਦੇ ਹਾਂ ਕਿ ਬੋਥ ਰਿਸਕ ਕੀ ਹੈ ਅਤੇ ਰਿਸੋਰਸਿਸ ਕੀ ਹੈ ਇਨਵਾਇਰਮੈਂਟ ਦੇ ਵਿੱਚ ਕਿੱਥੇ ਕਿੱਥੇ ਉਹ ਗਿਆ ਅੱਜ ਵੀ ਅਸੀਂ ਇਹੀ ਕਰਦੇ ਹਾਂ ਕਿ ਇਨਵਾਇਰਮੈਂਟਲ ਦੇ ਵਿੱਚ ਰਿਸੋਰਸਿਸ ਕਿਹੜੇ ਕਿਹੜੇ 'ਚ ਆਇਆ ਕਿਹਦੇ ਉਹ ਕੰਟੈਕਟ ਦੇ ਵਿੱਚ ਆਇਆ ਕਿਹਦੇ ਨਾਲ ਉਹਨੇ ਕਮਿਊਨੀਕੇਸ਼ਨ ਕੀਤਾ ਕਿਹੜੀਆਂ ਕਿਹੜੀਆਂ ਚੀਜ਼ਸ ਨੂੰ ਉਹਨੇ ਟੱਚ ਕੀਤਾ ਹਾਊਸ ਦੇ ਵਿੱਚ ਕੀ ਕੀਤਾ ਸੋ ਉਸ ਬਿਹਾਫ 'ਤੇ ਅਸੀਂ ਉਹਦਾ ਕੀ ਆ ਡਾਇਜੈਸਟਰ ਨਰਸਿੰਗ ਦੇ ਜਿਹੜੇ ਗੋਲ ਨੇ ਉਹਨਾਂ ਨੂੰ ਫਾਈਂਡ ਆਊਟ ਕਰਦੀ ਹੈ ਕੁਰੈਕਟ ਇਨਐਡੀਕੁਏਟਲੀ ਟੂ ਅਸੈਸ ਦਾ ਹੈਲਥ ਕੇਅਰ ਔਰ ਟੂ ਦਾ ਹੈਲਥ ਕੇਅਰ ਰਿਸੋਰਸਿਸ ਹੁਣ ਉਹਨੇ ਐਡੀਕੁਏਟਲੀ ਕੀ ਆ ਕਿ ਜਿਹੜੇ ਉਹਦੇ ਲਈ ਸੂਟੇਬਲਸ ਨੇ ਉਹ ਹੈਲਥ ਕੇਅਰਸ ਨੂੰ ਸਿਲੈਕਟ ਕਰਨਾ ਹੁਣ ਸਭ ਤੋਂ ਵਰਸਟ ਕੀ ਆ ਕੋਵਿਡ ਪੇਸ਼ੈਂਟਸ ਦੇ ਲਈ ਸਭ ਤੋਂ ਸੂਟੇਬਲ ਹੈਲਥ ਕਿਹੜਾ ਹੈਗੀ ਆ ਆਈਸੋਲੇਟ ਕਰ ਦੇਣਾ ਪੇਸ਼ੈਂਟਸ ਨੂੰ ਪ੍ਰੋਪਰ ਗਾਊਨਿੰਗ ਪ੍ਰੋਵਾਈਡ ਕਰਵਾਉਣੀ ਹੈ ਤਾਂ ਕਿ ਜਿਹੜਾ ਪੇਸ਼ੈਂਟ ਆ ਫਰਦਰ ਕਿਸੇ ਦੇ ਕੰਟੈਕਟ ਵਿੱਚ ਨਾ ਆਵੇ ਔਰ ਹੈਲਥ ਕੇਅਰ ਸੋਰਸਿਸ ਕੀ ਆ ਕਿ ਉਹਨੂੰ ਬ੍ਰੀਥਿੰਗ ਡਿਫੀਕਲਟੀਜ਼ ਆ ਰਹੀਆਂ ਨੇ ਜਿੱਦਾਂ ਉਹਨੂੰ ਸਿਮਟਮਸ ਆ ਰਹੇ ਨੇ ਸਿਮਟੋਮੈਟਿਕਸ ਪ੍ਰੋਬਲਮਸ ਆ ਰਹੀਆਂ ਨੇ ਉਹਨਾਂ ਨੂੰ ਨਾਲ ਦੀ ਨਾਲ ਕਿਉਰ ਕਰਨਾ ਨੈਕਸਟ ਇੰਪਰੋਵਰ ਸਰਵਾਈਵਰ ਟੂ ਦਾ ਪਾਰਟੀਸਪੇਟ ਇਨ ਐਨ ਐਡਵੋਕੇਟ ਫੋਰ ਦੇਅਰ ਓਨ ਹੈਲਥ ਐਂਡ ਵੈਲ ਬੀਇੰਗ ਜਿਹੜੇ ਸਰਵਾਈਵਰਸ ਨੇ ਉਹਨਾਂ ਨੂੰ ਪਾਰਟੀਸਪੇਟ ਕਰਵਾਉਂਦਾ ਹੈ ਨੈਕਸਟ ਇਜ਼ ਐਡਵੋਕੇਟ ਫੋਰ ਦੇਅਰ ਓਨ ਹੈਲਥ ਐਂਡ ਵੈਲ ਬੀਇੰਗ ਉਹ ਆਪਣੀ ਹੈਲਥ ਦੇ ਲਈ ਅਤੇ ਦੂਸਰਿਆਂ ਦੀ ਵੈਲ ਬੀਇੰਗ ਦੇ ਲਈ ਉਹਦੇ ਵਿੱਚ ਇਨਵੋਲਵ ਹੋਏ ਹੁੰਦੇ ਨੇ ਹੁਣ ਸੈਲਫ ਆਈਡੈਂਟੀਫਿਕੇਸ਼ਨ ਜਾਂ ਸੈਲਫ ਦੇ ਵਿੱਚ ਨੋਟੀਫਿਕੇਸ਼ਨ ਦੇਣਾ ਦੈਟ ਇਜ਼ ਮੀਨਸ ਪਰਸਨ ਉਹ ਕੀ ਹੈ ਹੈਲਪਫੁਲ ਹੋਏਗਾ ਆਪਦੇ ਲਈ ਔਰ ਦੂਸਰੀਆਂ ਫੈਮਿਲੀਜ਼ ਦੇ ਲਈ ਰਿਸਪੈਕਟ ਕਲਚਰਲ ਇਲੀਕੁਅਲ ਐਂਡ ਰਿਲੀਜੀਅਸ ਡਾਇਵਰਸਿਟੀ ਆਫ ਦ ਇੰਡੀਵਿਜੁਅਲ ਐਂਡ ਫੈਮਿਲੀਸ ਜਿਹੜੀ ਨਰਸ ਹੈ ਆਲਵੇਜ਼ ਉਹਦੇ ਰੂਲ 'ਚ ਆਉਂਦਾ ਹੈ ਕਿ ਜਿਹੜੇ ਉਹਨੇ ਪੇਸ਼ੈਂਟਸ ਨੂੰ ਟ੍ਰੀਟ ਕਰਨਾ ਉਹਨੇ ਉਹਦੇ ਕਾਸਟ ਐਂਡ ਉਹਦੇ ਰਿਲੀਜਨ ਦੇ ਬਿਹਾਫ 'ਤੇ ਪੇਸ਼ੈਂਟ ਨੂੰ ਟ੍ਰੀਟ ਨਹੀਂ ਕਰਨਾ ਉਹਨੇ ਪੇਸ਼ੈਂਟਸ ਨੂੰ ਪ੍ਰੋਵਾਈਡ ਹੈ ਜਿਹੜੀ ਰਿਕੁਐਸਟ ਉਹਦੀ ਰਿਸਪੈਕਟ ਪ੍ਰੋਵਾਈਡ ਕਰਵਾਉਣੀ ਆ ਉਹਦੇ ਕਲਚਰਸ ਦੇ ਅਕੋਰਡਿੰਗ ਉਹਦੀ ਰਿਲੀਜੀਅਸ ਦੇ ਅਕੋਰਡਿੰਗ ਸੋ ਉਸ ਚੀਜ਼ ਨੂੰ ਉਸਨੇ ਹਾਈਲਾਈਟ ਨਹੀਂ ਕਰਨਾ ਟੂ ਪ੍ਰਮੋਟ ਹਾਈ ਅਚੀਵੇਬਲ ਕੁਆਲਿਟੀਜ਼ ਆਫ ਦ ਸਰਵਾਈਵਰ ਹੁਣ ਇਹਦੇ ਵਿੱਚ ਕੀ ਹੈ ਕਿ ਜਿੰਨੀ ਤੋਂ ਜਿੰਨੀ ਪੋਸੀਬਲ ਹੋ ਸਕਦੀ ਆ ਜਿੰਨਾ ਪੇਸ਼ੈਂਟ ਸਰਵਾਈਵ ਕਰ ਸਕਦਾ ਉਨੀ ਹਾਈ ਲੈਵਲ ਤੱਕ ਅਸੀਂ ਪੇਸ਼ੈਂਟਸ ਨੂੰ ਪ੍ਰਮੋਟ ਕਰਦੇ ਹਾਂ ਕਿ ਤਾਂ ਕਿ ਪੇਸ਼ੈਂਟਸ ਨੂੰ ਅਸੀਂ ਪ੍ਰੋਟੈਕਟ ਕਰ ਲਈਏ ਅਤੇ ਉਹਨੂੰ ਹਾਈ ਕੁਆਲਿਟੀ ਦੀ ਜਿਹੜੀ ਕੇਅਰ ਆ ਉਹ ਪ੍ਰੋਵਾਈਡ ਕਰਵਾਉਣੀ ਹੈ ਨੈਕਸਟ ਇਜ਼ ਦਾ ਫੇਜਿਸ ਆਫ ਡਾਇਜੈਸਟਰ ਪ੍ਰੀ ਇੰਪੈਕਟ ਫੇਸ ਪਹਿਲਾਂ ਮੈਨ ਮੇਡ ਡਾਇਜੈਸਟਰਸ ਦੇ ਵਿੱਚ ਅਸੀਂ ਦੇਖਦੇ ਹਾਂ ਇੰਪੈਕਟ ਫੇਸ ਕੀ ਇੰਪੈਕਟ ਪੈ ਰਿਹਾ ਪੋਸਟ ਇੰਪੈਕਟ ਫੇਸ ਉਸ ਤੋਂ ਬਾਅਦ ਚੋਂ ਕੀ ਇਫੈਕਟ ਪੈ ਰਿਹਾ ਪ੍ਰੀ ਇੰਪੈਕਟ ਫੇਸ ਦੇ ਵਿੱਚ ਅਕਰਸ ਪ੍ਰੋਇਰ ਟੂ ਦਾ ਔਨਸੈਟ ਆਫ ਦਾ ਡਾਇਜੈਸਟਰ ਜੇ ਉਹ ਪ੍ਰੀ ਪਲੈਨਿੰਗ ਦੇ ਵਿੱਚ ਔਨਸੈਟ ਆਫ ਦਾ ਡਾਇਜੈਸਟਰ ਤੋਂ ਪਹਿਲਾਂ ਉਹ ਅਕਰੰਸ ਹੋ ਜਾਂਦਾ ਇਨਕਲੂਡ ਅ ਪੀਰੀਅਡ ਆਫ ਦਾ ਥਰੈਟ ਐਂਡ ਵਾਰਨਿੰਗ ਉਹਦੇ ਵਿੱਚ ਕੀ ਆ ਹੁਣ ਪੇਸ਼ੈਂਟਸ ਦੇ ਵਿੱਚ ਕੀ ਆ ਥਰੈਟ ਹੋਊਗਾ ਡਰ ਹੋਊਗਾ ਵਾਰਨਿੰਗ ਹੋਊਗੀ ਜਿਹੜੀ ਕੀ ਆ ਪੀਰੀਅਡ ਦੇ ਵਿੱਚ ਕੰਪਲੀਕੇਸ਼ਨਸ ਆ ਸਕਦੀਆਂ ਨੇ ਮੇ ਨੋਟ ਅਕਰ ਇਨ ਆਲ ਦਾ ਡਾਇਜੈਸਟਰਸ ਇਹ ਕੀ ਆ ਜ਼ਰੂਰੀ ਨਹੀਂ ਹੈ ਕਿ ਮੇ ਇਨ ਅਕਲ ਆ ਜਿਹੜੀ ਹਰ ਇੱਕ ਡਾਇਜੈਸਟਰ 'ਚ ਹੋਵੇ ਫੋਰ ਐਗਜ਼ਾਮਪਲ ਸਾਡੀ ਟੈਕਨੋਲੋਜੀਕਲੀ ਅਸੀਂ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਬੰਬ ਐਕਸਪਲੋਰ ਕਰਦੇ ਹਾਂ ਜਾਂ ਫਿਰ ਜਿਹੜੀਆਂ ਮਿਜ਼ਾਈਲਸ ਨੇ ਉਹਨਾਂ ਦੀ ਐਕਸਪਲੋਰਿੰਗ ਹੈ ਉਹ ਬਿਫੋਰ ਔਨਸੈਟ ਸਟਾਰਟਿੰਗ ਪੀਰੀਅਡ ਤੋਂ ਪਹਿਲਾਂ ਹੀ ਉਹ ਜੇ ਐਕਸਪੋਇਲ ਹੋ ਜਾਂਦੀਆਂ ਡਿਸਟਰੋਏ ਹੋ ਜਾਂਦੀਆਂ ਤਾਂ ਉਹਨਾਂ ਦੇ ਜਿਹੜੇ ਸਾਈਡ ਇਫੈਕਟਸ ਨੇ ਉਹ ਆਲਵੇਜ਼ ਸਾਡੇ ਦਿਮਾਗ ਦੇ ਵਿੱਚ ਰਹਿੰਦੇ ਨੇ ਕਿ ਜੇ ਇਹ ਕਿਤੇ ਪਹਿਲਾਂ ਹੀ ਥਰੈਟ ਐਂਡ ਵਾਰਨਿੰਗ ਪੀਰੀਅਡ ਹੁੰਦਾ ਜਿਹਦੇ ਵਿੱਚ ਕੀ ਆ ਕਿ ਪੇਸ਼ੈਂਟਸ ਇਹ ਹੋ ਸਕਦਾ ਕਿ ਪਹਿਲਾਂ ਇਸਦਾ ਇੰਪੈਕਟ ਪੈ ਸਕਦਾ
इंपैक्ट फेस दे विच है, पीरियड ऑफ द टाइम वैन द डिजास्टर अकर द कंटिन्यूइंग टू द इमीडिएटली, हुण जिहदे फॉर्म दे विच की है कंटिन्यूसली हो भी गया और इमीडिएटली डिवेलप भी हो रहा है। इतने असं दो एग्जाम्पल्स नूं दे सकदे हां। प्री इंपैक्ट ते भी सानूं अदर कंट्रीज तो इंपैक्ट तो पता लग गया सीगा कि वो स्प्रैड हो रहा है इनिया कंपनीज दे विच या इनिया कंट्रीज दे विच या इनिया स्टेट दे विच वो स्प्रैड हो रहा, वो सीगा प्री इंपैक्ट जिहड़ा कि ब्रेन दे उत्ते सिर्फ एक असीं सोशलाइज वे विच साडे कोल नॉलेज आ रही थी, हुण वो इंपैक्ट वा जिहड़ा इमीडिएटली आ गया इंडिया दे विच और कंटीन्यूसली स्प्रैड हो रहा है। ठीक है, सो द इनवॉलंटरी एंड द रीश्योर्स पीरियड, हुण दे असैस ऑफ द एक्सटेंट ऑफ द लॉसिस, हुण इहदे विच है कि असीं असैसमेंट करनी है कि जिहड़े लॉसिस हो रहे ने उन्होंने किदां प्रोटेक्ट कर सकते हैं ते किदां उन्हां नूं रोकिया जा सकदा। आइडेंटिफिकेशंस ऑफ द रीमेनिंग सोर्सिस, आइडेंटिफाई किया जा सकता है कि जिहड़े उस सोर्सिस नूं रिमेन कर सकदे आ। रिमेनिंग सोर्सिस साडे कोल की आ, अज दे टाइम च सिर्फ लॉकडाउन है, की आ कम्युनिकेशंस नूं ब्रेकडाउन करो ते सोर्सिस की है कि हैल्थ जिहड़ी आ उसनूं प्रोटेक्ट किया जा सके। प्लैनिंग फॉर यूज ऑफ द रिसोर्सिस एंड मिनिमाइजिंग फर्दर इंजरीज एंड प्रॉपर्टी डैमेजिंग, हुण इहदे विच की है कि साडी प्लैनिंग प्रॉपरली की है कि मेनली रिसोर्सिस है जिहड़ा उसनूं लॉकडाउन कर दो, जिहदे नाल की होएगा कि जिहड़ी हैल्थ प्रोसैस आ ਉਹ ਲੋਕ ਜਿਹੜੀ ਆ ਘੱਟ ਇਫੈਕਟਡ ਹੋਣਗੇ ਅਤੇ ਜਿਹੜੀਆਂ ਪ੍ਰੋਪਰਟੀਜ਼ ਮੀਨਸ ਕੀ ਆ ਕਿੱਟ ਯੂਜ਼ ਕਰਨਾ ਜਾਂ ਪ੍ਰੋਟੈਕਸ਼ਨਸ ਬੈਰੀਅਰ ਯੂਜ਼ ਕਰਨੇ ਨੇ ਉਹਨਾਂ ਦੀ ਜਿਹੜੀ ਲਾਗਤ ਹੈ ਉਹ ਪ੍ਰੋਪਰਟੀਜ਼ ਆ ਜਿਹੜੀਆਂ ਉਹਨਾਂ ਨੂੰ ਅਸੀਂ ਡੈਮੇਜਿੰਗ ਹੋਣ ਤੋਂ ਪ੍ਰੋਟੈਕਟ ਕਰਦੇ ਹਾਂ। ਸੋ ਇਸ ਕਰਕੇ ਅਸੀਂ ਕੀ ਆ ਫਰਦਰ ਜਿਹੜੇ ਉਹਦੇ ਹੋਣ ਵਾਲੇ ਲੋਸ ਨੇ ਉਹਨਾਂ ਉੱਤੇ ਫੋਕਸ ਕਰਦੇ ਹਾਂ। ਪੋਸਟ ਇੰਪੈਕਟ ਫੇਸ, ਪੋਸਟ ਇੰਪੈਕਟ ਫੇਸ ਹੁੰਦਾ ਕਿ ਜਿਵੇਂ ਇਹ ਮੰਨ ਲਓ ਕਰੰਟ ਕੰਡੀਸ਼ਨ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ 'ਚ ਕਿਹੜਾ ਇੰਪੈਕਟ ਪਿਆ ਸੀ। ਹੀਰੋਇਕ ਫੇਸ, ਹੀਰੋਇਕ ਫੇਸ ਦੇ ਵਿੱਚ ਕੀ ਹੁੰਦਾ, ਇਨਮਚਿਓਰ ਆਫਟਰ ਦਾ ਡਿਜ਼ਾਸਟਰ ਐਕਸ਼ਨਸ ਟੂ ਹੈਲਪ ਦਾ ਪੀਪਲ, ਹੁਣ ਇਹਦੇ ਵਿੱਚ ਕੀ ਹੁੰਦਾ ਕਿ ਲੋਕਾਂ ਦੀ ਹੈਲਪ ਕਰਨਾ ਜਿਹਦੇ ਵਿੱਚ ਸਟਾਰਟ ਕਰਦੇ ਹਾਂ। ਫੋਰ ਐਗਜ਼ਾਮਪਲ ਆਈਡੈਂਟੀਫਾਈ ਕੀਤਾ ਜਾਏਗਾ ਕਿ ਕਿਹੜੇ ਕਿਹੜੇ ਲੋਕਾਂ ਦੇ ਵਿੱਚ ਕਿੰਨਾ ਸਪਰੈਡ ਹੋਇਆ ਸੀ ਤਾਂ ਉਹਨਾਂ ਨੂੰ ਫਾਈਨੈਂਸ਼ਲੀ ਜਾਂ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਲਾਈਕ ਦੈਟ ਕਿ ਉਹਨਾਂ ਨੂੰ ਸਾਈਕੋਲੋਜੀਕਲੀ ਜਾਂ ਉਹਨਾਂ ਨੂੰ ਹੀਲਿੰਗ ਪ੍ਰੋਸੈਸ ਦਿੱਤਾ ਜਾਊਗਾ ਇਕਨੋਮਿਕਲੀ ਜਾਂ ਫਿਰ ਉਹਨਾਂ ਨੂੰ ਸਪੋਰਟ ਕੀਤਾ ਜਾਏਗਾ। ਠੀਕ ਹੈ, ਦੈਟ ਇਜ਼ ਮੀਨਸ ਟੂ ਦਾ ਹੀਰੋਇਕ ਫੇਸ ਜਿਹਦੇ ਵਿੱਚ ਇੰਪੈਕਟ ਪਿਆ ਹੋਇਆ, ਉਸ ਤੋਂ ਬਾਅਦ 'ਚ ਉਹਨਾਂ ਦੀ ਰਿਕਵਰੀ। ਨੈਕਸਟ ਆ ਜਾਂਦਾ ਹਨੀਮੂਨ ਫੇਸ, ਹਨੀਮੂਨ ਫੇਸ ਦੇ ਵਿੱਚ ਇਹ ਹੈਗਾ ਕਿ ਫਿਊ ਡੇਜ਼ ਆਫਟਰ ਦਾ ਡਿਜ਼ਾਸਟਰ ਨੋਰਮਲੀ ਕੀ ਹੁੰਦਾ ਹੈ ਕਿ ਇਹਦੇ ਵਿੱਚ ਕਿ ਪਬਲਿਕ ਪਲੱਸ ਗਵਰਨਮੈਂਟ ਕੰਬਾਈਨ ਹੋ ਕੇ ਉਸ ਏਰੀਏ ਦੇ ਵਿੱਚ ਕੀ ਆ ਉਸ ਪਰਟੀਕੁਲਰ ਫੋਰਮ ਦੇ ਵਿੱਚ ਉਸਨੂੰ ਰੈਸਟਿੰਗ ਪੀਰੀਅਡ ਦੇ ਵਿੱਚ ਡਿਵੈਲਪ ਕਰਦੀ ਆ। ਮੀਨਸ ਥੋੜ੍ਹਾ ਜਿਹਾ ਰਿਲੈਕਸੇਸ਼ਨ ਦੇ ਕੇ ਗਵਰਨਮੈਂਟ ਵਾਲਾ ਪੋਲਿਸੀਜ਼ ਨੇ ਜਿਹੜੀਆਂ ਉਹਦੇ ਨਾਲ ਲੋਕਾਂ ਨੂੰ ਰਿਲੈਕਸੇਸ਼ਨ ਹੋਈ ਆ। ਜਿੱਦਾਂ ਹੁਣ ਅਸੀਂ ਕਹਿ ਦਈਏ ਜੇ ਹਨੀਮੂਨ ਫੇਸਿਸ ਦੇ ਵਿੱਚ ਕੀ ਆਇਆ ਕਿ ਜਿਹੜਾ ਆਮ ਦਾ ਇੰਪੈਕਟ ਤਾਂ ਹੈਗਾ ਜਿਹੜਾ ਕੰਟੀਨਿਊ ਚੱਲ ਰਿਹਾ ਹਲੇ, ਬਟ ਉਹਦੇ ਵਿੱਚ ਕੀ ਸੀ ਕਿ ਜਿਹੜੇ ਵਰਕਰ ਸੀਗੇ ਉਹਨਾਂ ਨੂੰ ਰਿਲੈਕਸੇਸ਼ਨ ਦੇ ਪੀਰੀਅਡ ਦਿੱਤਾ ਗਿਆ ਸੀਗਾ ਕਿ ਜਿਹੜੀਆਂ NGOs ਨੇ ਜਾਂ ਫਿਰ ਜਿਹੜੀਆਂ ਕੀ ਆ ਗਵਰਨਮੈਂਟ ਹੈ ਉਹਨਾਂ ਨੂੰ ਕੀ ਆ ਇਕਨੋਮਿਕਲੀ ਸਟਰੋਂਗ ਕਰੇਗੀ, ਉਹਨਾਂ ਨੂੰ ਉਹਨਾਂ ਦਾ ਡੇਲੀ ਬੇਸਿਸ 'ਤੇ ਬਿਹਾਫ 'ਤੇ ਜਿਹੜਾ ਡਾਇਟ ਆ ਉਹ ਉਹਨਾਂ ਨੂੰ ਮਿਲੇਗੀ, ਪਲੱਸ ਉਹਨਾਂ ਨੂੰ ਇਨਸੈਂਸ਼ਨਲ ਚੀਜ਼ਾਂ ਦੇ ਲਈ ਮਨੀ ਹੈ ਜਿਹੜੀ ਉਹਨਾਂ ਦੇ ਅਕਾਊਂਟ 'ਚ ਟ੍ਰਾਂਸਫਰ ਕੀਤੀ ਜਾਊਗੀ ਤਾਂ ਕਿ ਜਿਹੜੀ ਉਹਨਾਂ ਦੇ ਵਰਕਿੰਗ ਕੰਡੀਸ਼ਨਸ ਦੇ ਵਿੱਚ ਉਹ ਨਾ ਆਉਣ ਅਤੇ ਕਮਿਊਨੀਕੇਸ਼ਨ 'ਚ ਨਾ ਆਉਣ। ਸੋ ਇਸ ਕਰਕੇ ਜਿੱਦਾਂ ਕਿ NGOs ਦੁਆਰਾ ਫੀਡ ਵਗੈਰਾ ਦਿੱਤੀ ਜਾ ਰਹੀ ਹੈ, ਡਾਇਟ ਦਿੱਤੀ ਜਾ ਰਹੀ ਹੈ ਲੋਕਾਂ ਨੂੰ, ਸੋ ਇਹ ਹੁੰਦਾ ਕਿ ਉਹਨਾਂ ਨੂੰ ਰਿਲੈਕਸਿੰਗ ਪੀਰੀਅਡ ਦੇ ਵਿੱਚ ਉਹਨਾਂ ਨੂੰ ਪ੍ਰੋਵਾਈਡ ਕਰਵਾਉਣਾ। ਨੈਕਸਟ ਇਜ਼ ਆ ਡਿਸਇਲਿਊਜ਼ਨਮੈਂਟ, ਡਿਸਇਲਿਊਜ਼ਨਮੈਂਟ ਕੀ ਹੁੰਦੀ ਆ ਕਿ ਜਿਹੜਾ ਇਲਿਊਜ਼ਨ ਆਪਣੇ ਆਪ ਮੈਂਟਲੀ ਕ੍ਰੀਏਟ ਹੋ ਜਾਣਾ ਜਿਹਦੇ ਵਿੱਚ ਕੀ ਆ ਇਮੋਸ਼ਨਲੀ ਫੇਸ, ਜਿੱਦਾਂ ਕਿ ਡਿਸੀਜ਼ ਕਵਰਿੰਗ ਹੋਣ ਤੋਂ ਬਾਅਦ 'ਚ ਜਿਹੜਾ ਇਮੋਸ਼ਨਲੀ ਕੀ ਹੋਏਗਾ ਕਿ ਉਸ ਦੇ ਉੱਤੇ ਸਟ੍ਰੈਸਫੁਲੀ ਇਫੈਕਟਡ ਹੋਏਗਾ ਕਿ ਫਰਦਰ ਇਸ ਦੇ ਵਿੱਚ ਇੱਕ ਡਰ ਰਹੇਗਾ, ਇਲਿਊਜ਼ਨ ਕੰਪੈਸਿਟੀ ਬਣ ਜਾਂਦੀ ਹੈ ਕਿ ਉਹ ਜਿਹੜੇ ਲੋਕ ਅਫੈਕਟਡ ਹੋ ਗਏ ਨੇ ਉਹਨਾਂ ਦੀ ਮੈਂਟਲ ਕਪੈਸਿਟੀ ਨੂੰ ਸੈੱਟ ਕਰਨਾ। ਦੂਸਰਾ ਕੀ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਕਿ ਦੁਬਾਰਾ ਇੱਦਾਂ ਦੇ ਜਿਹੜੇ ਵਾਇਰਸ ਹੈ ਬੈਕਟੀਰੀਅਸ ਨੇ ਉਹ ਫਿਰ ਸਪਰੈਡ ਹੋ ਸਕਦੇ ਨੇ। ਸੋ ਆਫਟਰ ਦਿਸ ਤੋਂ ਬਾਅਦ ਚੋਂ ਕੀ ਹੈ ਜੇ ਗਵਰਨਮੈਂਟ ਚਾਹ ਰਹੀ ਤਾਂ ਇਹਨਾਂ ਪੋਲਿਸੀਜ਼ ਦੇ ਰਿਗਾਰਡਿੰਗ ਸਟਰੋਂਗ ਐਕਸ਼ਨ ਲੈ ਸਕਦੀ ਹੈ, ਕੋਈ ਪ੍ਰੋਟੈਕਟਿਵ ਬੈਰੀਅਰਸ ਨੂੰ ਪ੍ਰਮੋਟ ਕਰ ਸਕਦੀ ਹੈ, ਇੰਡੀਅਨ ਕੰਪਨੀਜ਼ ਨੂੰ ਪ੍ਰਮੋਟ ਕਰ ਸਕਦੀ ਹੈ ਕਿ ਉਹ ਕਿਸੇ ਵੀ ਹੈਲਥ ਜਿਹੜੀਆਂ ਇੰਸਟਰੂਮੈਂਟਸ ਨੇ ਉਹਨਾਂ ਲਈ ਫੋਰਨ ਕੰਟਰੀਜ਼ ਦੇ ਉੱਪਰ ਹੀ ਡਿਪੈਂਡੈਂਟ ਨਾ ਹੋਣ। ਜਿੱਦਾਂ ਕਿ ਹੁਣ ਟਰਾਂਸਪੋਰਟੇਸ਼ਨ ਦੀ ਪ੍ਰੋਬਲਮ ਕਰਕੇ ਕੀ ਆ ਹੈਲਥ ਫੈਸਿਲਿਟੀਜ਼ ਨੇ ਜਿਹੜੀਆਂ ਪ੍ਰੋਪਰਲੀ ਆਪਾਂ ਨੂੰ ਮਿਲ ਨਹੀਂ ਰਹੀਆਂ। ਸੋ ਜਿਹਦੇ ਕਰਕੇ ਕੀ ਆ ਆਫਟਰ ਓ ਇਹਦੇ ਵਿੱਚ ਕੀ ਆ ਕਿ ਬ੍ਰੇਨਲੀ ਬੇਸਿਸ 'ਤੇ ਉਹਨਾਂ ਨੂੰ ਦਿਮਾਗ ਦੇ ਵਿੱਚ ਰੱਖਦੇ ਹੋਏ ਫਰਦਰ ਇਸ 'ਤੇ ਚੱਲ ਸਕਦੇ ਆ।
रीकंस्ट्रक्शन होंगे कि आफ्टर उसनों रीबिल्ड करना उस एरिए आफ्टर सम टाइम कि असी उस रीबिल्डिंग हो जाए कि जिदा कि जिम्मे अर्थक्विक बिल्डिंग डिस्ट्रॉय हो जाए ने फिर वो रीकंस्ट्रक्ट हो जाए ने उस फॉर्म के भी है कि जो ये वायरस खत्म होएगा इस बाद रीकंस्ट्रक्शन मीनस लगा लो कि जो वर्क है जो ह्यूमन लाइफ है वह अगेन सेम प्रोसैस के कंटिन्यू स्टार्ट हो जूगी। चैलेंजेस टू द डिजास्टर प्लानिंग, प्लानिंग के चैलेंजेस केड़े-केड़े आते हैं। फर्स्ट वन इज द कम्युनिकेशन प्रॉब्लम। कम्युनिकेशन प्रॉब्लम जो हम असी देखिए अपने बिहाफ से लगा के कि असी हेल्थ फैसिलिटीज़ नू बाहरों परचेज कर सकते हैं बट ड्यू टू द कम्युनिकेशन प्रॉब्लम्स मीनस फ्लाइट जिहड़ियां कैंसल्स ने उहदे करके असी हेल्थ जिहड़े ने इक्विपमेंट्स ओह मंगवा नहीं सकते। इवें ही प्रोसैस के अर्थक्विक आ जाता या लैंडस्केपिंग आ जाती है जिहदे करके इलैक्ट्रिसिटी टेलीफोन तारा वगैरह टुट जाती है सो जिदे करके कम्युनिकेशन प्रॉब्लम्स आती है डायजेस्टर नर्सिंग के। एडवांस वार्निंग साइनस जोड़े होर फरदर एडवांस ने जोड़े सिमटम्स ने डिवेलप होंगे ने। फॉर एग्जाम्पल के लिए अर्थक्विक जोड़े म परसनस ने डैथ आ रही ने उस लोकल एरिए हॉस्पिटल है जोड़े उन्होंने स्ट्रेंथ 1 or 2 है और मैक्सीम जोड़े लोग ने क्रिटिकल कंडीशन च आ गया जिदे करके की है बहुत ज़्यादा प्रॉब्लम है कि असं उन्होंने दूर तक रैफर भी नहीं कर सकते। सो उत्थे एंबूलेंस सप्लाई होना पेशेंट के लिए एडवांस उन्हें ट्रीटमेंट होना उन्हें लिए उन्हें इक्विपमेंट्स होना और जो डैथ हो रही ने डेड बॉडीज़ की केयर करना यह सारे सिस्टमैटिक जोड़े की आ वार्निंग है जी इनहेंस हो जाती है। को कोआर्डीनेशन हुण इहदे विच को कोआर्डीनेशन होना बहुत जरूरी है स्टाफ नर्सिस का हॉस्पिटल्स का रैफरेंसल मैनेजमेंट का डॉक्टर्स का एनजीओज का। फॉर एग्जाम्पल की है कि एक तो उन्होंने कोआर्डीनेशन बाय द वे होना चाहिए कि उस एरिए तो पेशेंट को ट्रांसफर किया जा सकता है विद द एंबूलेंस हॉस्पिटल तक कोआर्डीनेशन होना चाहिए कि उतों इशूज कर दिता गया कि पेशेंट है जोड़ा वह रैफर किया गया हॉस्पिटल विद दिस दिस कंडीशन वो सिमटम्स टैली करके उन्होंने दसिया जाऊगा। सो हॉस्पिटल की रिसपोंसिबिलिटी है कि अकॉर्डिंग टू वो सिमटम पहले उत्तर अरेजमेंट किया होना चाहिए दिस इज़ द कोआर्डीनेशन। तो पेशेंट्स को कौन टैग लगाना है वो टीम वर्क होंगे कि पेशेंट्स का जोड़ा एक ट्राइगर जोन होंगे वो फर्दर डिस्कशन है कि उन्होंने टैग लगाया जाता है कि जोड़ा पेशेंट्स ज़्यादा क्रिटिकल कंडीशन है उन्होंने रैड टैग लगाओ तो फिर पेशेंट्स को पता हो नैक्सट लिए रैफर करना। मीडिया इशूज जोड़े मीडिया ने जिदा हम नॉलेज प्रॉपरली जी की है एक्सपलोर हो जाना कि रीजनस के मीडियाज के द्वारा एक्सपलोरिंग हो जाना जिमें कि हम चीन की है कि जोड़ा वो आइडेंटिफिकेशन है वो लेट हुई है केसिस की तो मीडियाज के लेट आया सो वो करके जी अवेयरनैस है वो लोगों के लेट स्प्रैड हुई तो इस करके उस एरिए ज़्यादा स्प्रैड हो गया। इफेक्टिव ट्रैगर्स के है कि कलर कोडिंग प्लस ट्रैगर है जोड़ा असैसमेंट आ प्रॉपरली होनी चाहिए आ तो पूरी हेल्थ टीम उस बारे नॉलेज होनी चाहिए है कि जोड़ा वो टैग लग्या अकॉर्डिंग उन्होंने हेल्थ केयर प्रोवाइड करवानी है। इक्यूटेबल डिस्ट्रीब्यूशन, इक्यूटेबल डिस्ट्रीब्यूशन कि जिन्हें भी लोग उन्होंने है उन्होंने ईक्ली डिस्ट्रीब्यूशन होना चाहिए किसी भी रेस बिहाफ के उन्होंने डिस्ट्रीब्यूशन नहीं होएगा। आइडेंटिफिकेशन एंड ट्रैकिंग प्रॉपरली पेशेंट को आइडेंटिफाई किया जाएगा एंड ट्रेजेस के अकॉर्डिंग प्रॉपरली ट्रैकिंग होगी। इंफ्रास्ट्रक्चर होएगा प्रॉपरली स्ट्रक्चराइज प्लैनिंग होएगा जिदे करके कि प्रॉपरली पेशेंट्स को केयर प्रोवाइड करनी है सो जे वो इंफ्रास्ट्रक्चर हो जाएगा सॉरी जिहड़ा की है प्रॉपर प्लैनिंग और डैमेज हो जाएगी पेशेंट जिहड़ा की है प्रॉपरली केयर और रिसीव नहीं कर सकता। मैनेजमेंट के होंगे कि जिहड़ा अपर टीम का हैड होएगा उसने सारिया नू मैनेज प्रॉपरली करना है कि जिन्ना केयर प्रोवाइड करवानी है किदा पेशेंट्स नू रैफर करना तो किहड़े असैसमेंट मैथड के थ्रू भी है पेशेंट्स की ऑब्जरवेशन होएगी। रिस्पोंस टू द डिस्ट्रप्शंस जिन्हिया भी वो डिस्ट्रप्शन आ रही ने उन्होंने रिगार्डिंग उस चैलेंजेस एक्सैप्ट करना उन्होंने बिग चैलेंज होंगे लाइक दैट की आ रोड स्लैडिंग हो गया जिदे करके की आ जी ट्रांसपोर्टेशन है वह नहीं प्रॉपरली अवेलेबल हैगी और जिदे करके की आ एंबूलेंस के थ्रू पेशेंट है जोड़ा दूसरे हॉस्पिटल तक वह रैफर नहीं हो रहा। रेसीडेंस ऑफ प्लैनिंग रिसिस्टेंस सॉरी टू प्लैनिंग, प्लैनिंग के रिसिस्टेंस आ जाती है जिन्हें वो चेंजस आ रही ने ड्यू टू द एनवायरमेंटल चेंजस ने। फॉर एग्जाम्पल अर्थक्विक होया पेशेंट्स को उत्थे सेव किया जा रहा ड्यूरिंग टू द प्लैनिंग चेंजस की हो गया रेनिंग हो गया पेशेंट्स दिया लैंडस्लाइडिंग इनहेंस हो गई या फिर फ्लड कुछ होर आ गया जिदे करके टोटली जिहड़ियां प्लैनिंग्स ने वो चेंज हो गई मतलब उस प्लैनिंग्स को कंटिन्यू बना के रखना दैट इज़ द चैलेंज। प्रिंसीपल्स ऑफ डायजेस्टर्स मैनेजमेंट के इट इज़ द रिसपोंसिबिलिटी of all shares
ऑफ गवर्नमेंट्स। ਹੁਣ ਇਹਦੇ ਵਿੱਚ ਕੀ ਆ ਕਿ ਮੋਸਟਲੀ ਜਿਹੜੀ ਕੀ ਆ ਡਾਇਜੈਸਟਰਸ ਦੇ ਵਿੱਚ ਕੀ ਆ ਮੇਨਲੀ ਗਵਰਨਮੈਂਟ ਦੀ ਰਿਸਪੋਂਸਿਬਿਲਟੀ ਹੁੰਦੀ ਆ ਟੂ ਪ੍ਰੋਵਾਈਡ ਦਾ ਕੇਅਰ, ਕਿਤੇ ਵੀ ਫਲੱਡ ਆ ਜਾਂਦੇ ਆ ਜਾਂ ਕਿਤੇ ਵੀ ਆ, ਜਿੱਦਾਂ ਕਿ ਗਵਰਨਮੈਂਟ ਆਰਮੀ ਹੈ ਉਸਨੂੰ ਐਜ਼ ਅ ਹੈਲਥ ਵਰਕਰ ਪਰਸੋਨਲ ਉਹਨਾਂ ਨੂੰ ਹੈਲਪਸ ਦੇ ਲਈ ਯੂਜ਼ ਕੀਤਾ ਜਾ ਸਕਦਾ, ਏਜੰਸੀਜ਼ ਨੇ ਉਹਨਾਂ ਨੂੰ ਯੂਜ਼ ਕੀਤਾ ਜਾ ਸਕਦਾ। ਸੋ ਜਿੱਦਾਂ ਕਿ ਅੱਜ ਦੇ ਜੇ ਸਮੇਂ 'ਚ ਵੀ ਅਸੀਂ ਕਹੀਏ ਦੈਟ ਇਜ਼ ਦ ਪ੍ਰਿੰਸੀਪਲ ਡਾਇਜੈਸਟਰ ਮੈਨੇਜਮੈਂਟ ਦੇ ਵਿੱਚ ਕੀ ਆ ਪੁਲਿਸ ਦੈਟ ਇਜ਼ ਦ ਰਿਸਪੋਂਸਿਬਿਲਟੀ ਐਂਡ ਦ ਸ਼ੇਅਰਸ ਆਫ ਦ ਗਵਰਨਮੈਂਟ। ਗਵਰਨਮੈਂਟ ਦੁਆਰਾ ਜਿਹੜੀ ਪੁਲਿਸ ਆ ਉਹ ਇਸ ਕ੍ਰਾਈਸਿਸ ਨੂੰ ਰੋਕਣ ਦੇ ਲਈ ਹੈਲਪਫੁਲ ਕਰਦੀ ਆ। ਪੁਲਿਸ ਦੇ ਕੀ ਹੈ ਕਿ ਜਸਟ ਇੱਕ ਲੋਕਡਾਊਨ ਨੂੰ ਮੇਨਟੇਨ ਰੱਖਿਆ ਜਾਵੇ ਜਿਹੜੇ ਹਿਸਾਬ ਨਾਲ ਇਹ ਡਿਸੀਜ਼ ਆ ਜਿਹੜੀ ਸਪਰੈਡ ਨਹੀਂ ਹੋਏਗੀ, ਜਿਹੜਾ ਮੈਡੀਕਲ ਆ ਉਹ ਇਸ ਡਿਸੀਜ਼ ਲਈ ਕਿਉਰਨ ਦੇ ਐਕਸ਼ਨ 'ਤੇ ਲੱਗਿਆ ਹੋਇਆ। ਸ਼ੁੱਡ ਯੂਜ਼ ਦ ਰਿਸੋਰਸਿਸ ਦੈਟ ਐਗਜ਼ਿਸਟ ਫਰੋਮ ਆਰ ਡੇ ਟੂ ਡੇ ਪਰਪਸ। ਹੁਣ ਇਹਦੇ ਵਿੱਚ ਜਿੰਨੇ ਰਿਸੋਰਸਿਸ ਨੇ ਉਹਨਾਂ ਨੂੰ ਅਸੀਂ ਡੇ ਟੂ ਡੇ ਬਾਈ ਯੂਜ਼ ਕਰ ਸਕਦੇ ਹਾਂ। ਲਾਈਕ ਦੈਟ ਕੀ ਆ ਕਿ ਪਹਿਲਾਂ ਰਿਲੈਕਸੇਸ਼ਨ ਟੋਟਲੀ ਲੋਕਡਾਊਨ ਕਰ ਦਿੱਤਾ ਗਿਆ ਆਪਣੇ ਇਨ ਦੀਸ ਡੇਜ਼ ਦੇ ਵਿੱਚ, ਫਿਰ ਕੀ ਆ ਉਦੋਂ ਡੇ ਟੂ ਬਾਈ ਰਿਲੈਕਸੇਸ਼ਨਸ ਕੀ ਆ ਕਿ ਫਿਊ ਪਰਸਨਸ ਨੇ ਜਿਹੜੇ ਕੀ ਆ ਉਹ ਆਪਣੇ ਕੋਲ ਰਿਸੋਰਸਿਸ ਜਿਹੜੇ ਲੈ ਕੇ ਆਉਂਦੇ ਆ ਉਹਨਾਂ ਨੂੰ ਅਸੀਂ ਯੂਜ਼ ਕਰਦੇ ਹਾਂ। ਪ੍ਰਿੰਸੀਪਲ ਆਫ ਡਾਇਜੈਸਟਰ ਮੈਨੇਜਮੈਂਟ ਦੇ ਵਿੱਚ ਕੀ ਹੁੰਦਾ ਕਿ ਲਿਮਿਟਡ ਸਾਡੇ ਕੋਲ ਪ੍ਰੋਡਕਟਸ ਹੁੰਦੇ ਨੇ, ਲਿਮਿਟਡ ਸਾਡੇ ਕੋਲ ਹੈਲਥ ਸਰਵਿਸਿਸ ਹੁੰਦੀਆਂ, ਲਿਮਿਟਡ ਸਾਡੇ ਕੋਲ ਮੈਡੀਸਨ ਹੁੰਦੀ ਹੈ ਜਦੋਂ ਅਸੀਂ ਉਸ ਏਰੀਏ 'ਚ ਰੈਫਰ ਹੋਏ ਹੁੰਦੇ ਹਾਂ। ਸੋ ਉਸ ਏਰੀਏ ਦੇ ਵਿੱਚ ਉਹਨੂੰ ਪਰਪਸਲੀ ਯੂਜ਼ ਕਰਨਾ, ਮੈਡੀਸਨ ਨੂੰ ਪ੍ਰੋਪਰਲੀ ਟੇਕ ਕੇਅਰ ਕਰਨੀ ਹੈ, ਜਿਹੜਾ ਪੇਸ਼ੈਂਟ ਦੀ ਨੀਡਡ ਹੈ ਉਹਨੂੰ ਅਸੀਂ ਉਹ ਪ੍ਰੋਵਾਈਡ ਕਰਵਾਉਣੀ ਹੈ। ਔਰਗਨਾਈਜੇਸ਼ਨ ਸ਼ੁੱਡ ਫੰਕਸ਼ਨ ਐਜ਼ ਐਨ ਐਕਸਟੈਂਸ਼ਨਸ ਆਫ ਦੇਅਰ ਕੋਰ ਬਿਜ਼ਨਸ। ਹੁਣ ਜਿਹੜੀਆਂ ਔਰਗਨਾਈਜੇਸ਼ਨਸ ਨੇ ਉਹ ਕੀ ਆ ਉਹਦੇ ਵਿੱਚ ਐਕਸਟੈਂਸ਼ਨਸ ਕਰ ਜਾਂਦੀਆਂ ਨੇ ਕਿ ਜਿਹੜੇ ਆਪਣੇ ਕੇਅਰਿੰਗ ਕਰਨ ਵਾਲੇ ਬਿਜ਼ਨਸ ਨੇ ਉਹਨਾਂ ਦੇ ਵਿੱਚ। ਫੋਰ ਐਗਜ਼ਾਮਪਲ ਜੇ ਅਸੀਂ ਅੱਜ ਦੀ ਗੱਲ ਕਹੀਏ ਔਰਗਨਾਈਜੇਸ਼ਨਸ ਨੂੰ, ਮੈਡੀਕਲ ਏਜੰਸੀਜ਼ ਨੂੰ ਕੀ ਪ੍ਰਮੋਟ ਕੀਤਾ ਜਾ ਰਿਹਾ ਟੂ ਦਾ ਜਿਹੜੀ ਕੀ ਹੈ ਕਿ ਵੈਂਟੀਲੇਟਰ ਦੀ ਸਟਰੈਂਥ ਆ ਉਸਨੂੰ ਵਧਾਇਆ ਜਾਵੇ ਅਤੇ ਵੈਂਟੀਲੇਟਰ ਨੇ ਜਿਹੜੇ ਉਹ ਬਣਾਏ ਜਾਣ ਇੰਡੀਅਨਸ ਲੈਵਲ 'ਤੇ। ਇੰਡੀਵਿਜੁਅਲ ਆਰ ਰਿਸਪੋਂਸੀਬਲ ਫੋਰ ਦੇਅਰ ਓਨ ਸੇਫਟੀ, ਜਿਹੜਾ ਇੰਡੀਵਿਜੁਅਲ ਆਰ ਰਿਸਪੋਂਸੀਬਲ ਫੋਰ ਦੇਅਰ ਓਨ ਸੇਫਟੀ, ਜਿਹੜਾ ਆਪਣੇ ਆਪ ਲਈ ਇੱਕ ਬੰਦਾ ਆਪਣੀ ਸੇਫਟੀ ਲਈ ਰਿਸਪੋਂਸੀਬਲ ਹੈ, ਜੇ ਡਾਇਜੈਸਟਰਸ ਦੇ ਵਿੱਚ ਵੀ ਹੋ ਗਿਆ ਉਹ ਜਿੰਨਾ ਆਪਣੇ ਆਪ ਨੂੰ ਜੇ ਉਹਦੇ ਵਿੱਚ ਮਾਈਨਸ ਪ੍ਰੋਬਲਮਸ ਆਈਆਂ ਨੇ ਤਾਂ ਉਹ ਹੈਲਥ ਪਰਸੋਨਲ 'ਤੇ ਡਿਪੈਂਡੈਂਟ ਹੋਣ ਦੀ ਬਜਾਏ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦਾ, ਇੱਕ ਸਾਈਡ 'ਤੇ ਹੋ ਸਕਦਾ, ਆਪਣੇ ਆਪ ਦੇ ਵਿੱਚ ਉਹ ਆਪਣੀ ਵੈਲ ਪਾਵਰ ਦੇ ਨਾਲ ਆਪਣੇ ਆਪ ਨੂੰ ਸੇਵ ਕਰ ਸਕਦਾ। ਸੋ ਉਹੀ ਅੱਜ ਦੇ ਸਮੇਂ 'ਚ ਇੰਡੀਵਿਜੁਅਲ ਆਰ ਰਿਸਪੋਂਸੀਬਲ ਫੋਰ ਦੇਅਰ ਓਨ ਸੇਫਟੀ ਮੀਨਸ ਕੀ ਆ, ਜੇ ਲੋਕਡਾਊਨ ਦੇ ਅੰਦਰ ਪਰਸਨ ਰਹਿੰਦਾ ਤਾਂ ਦੈਟ ਇਜ਼ ਮੀਨਸ ਓਨ ਸੇਫਟੀ ਐਂਡ ਹਿਜ਼ ਐਂਡ ਹਰ ਫੈਮਿਲੀ ਸੇਫਟੀ। ਸ਼ੁੱਡ ਫੋਕਸ ਔਨ ਦਾ ਲਾਰਜ ਸਕੇਲ ਇਵੈਂਟਸ, ਉਹਦੇ ਵਿੱਚ ਇਹ ਦੇਖਣਾ ਹੁੰਦਾ ਕਿ ਕਿਹੜਾ ਜਿਹੜਾ ਕੀ ਆ ਲਾਰਜ ਏਰੀਆ ਆਫ ਦਾ ਸਕੇਲ ਹੈ। ਫੋਰ ਐਗਜ਼ਾਮਪਲ ਕ੍ਰਿਟੀਕਲ ਕੰਡੀਸ਼ਨਸ ਕਿਹੜੀਆਂ ਜ਼ਿਆਦਾ ਨੇ, ਜਿਹੜੇ ਏਰੀਏ 'ਤੇ ਲਾਰਜ ਸਕੇਲ ਹੈ ਉਸ ਏਰੀਏ 'ਤੇ ਅਟੈਕ ਉਸ ਏਰੀਏ ਨੂੰ ਪ੍ਰੋਟੈਕਟਡ ਕੀਤਾ ਜਾ ਰਿਹਾ। ਸੇਮ ਹੀ ਪ੍ਰੋਸੈਸ 'ਤੇ ਬਿਹਾਫ 'ਤੇ ਜਿਹੜੀ ਇਹ ਪਲੈਨਿੰਗ ਆ ਅੱਜ ਪ੍ਰੈਕਟੀਕਲ ਫੋਰਮ ਦੇ ਵਿੱਚ ਹੈ ਕਿ ਜਿਹੜੇ ਏਰੀਏ ਦੇ ਵਿੱਚ ਕੇਸ ਫਾਇੰਡ ਆਊਟ ਕੀਤੇ ਜਾ ਰਹੇ ਨੇ ਉਹਨਾਂ ਨੂੰ ਸੀਲ ਕੀਤਾ ਜਾ ਰਿਹਾ। ਮੀਨਸ ਜਿੱਥੇ ਕੇਸ ਫਾਇੰਡ ਆਊਟ ਨਹੀਂ ਹੋਏ ਉਹਨੂੰ ਦੇ ਉੱਤੇ ਕੋਈ ਟਰੈਕਰਸ ਨਹੀਂ ਹੈ, ਕੋਈ ਸਕ੍ਰੀਨਿੰਗ ਨਹੀਂ ਹੈ, ਕੁਛ ਨਹੀਂ ਹੈ। ਬਟ ਜਿਹੜੇ ਕੇਸਿਸ ਏਰੀਆ ਦੇ ਵਿੱਚ ਲਾਰਜ ਸਕੇਲ ਲਈ ਪਾਇਆ ਜਾ ਰਿਹਾ, ਜਿੱਦਾਂ ਉਸ ਏਰੀਆਜ਼ ਦੇ ਵਿੱਚ ਕੀ ਆ ਸੀਲ ਹੋ ਰਿਹਾ ਹੈ, ਉਹ ਏਰੀਆ ਉਸ ਏਰੀਆ ਦੇ ਉੱਤੇ ਟਾਰਗੇਟ ਫੋਕਸ ਕੀਤਾ ਜਾ ਰਿਹਾ। ਸ਼ੁੱਡ ਰਿਕੋਗਨਾਈਜ਼ਿੰਗ ਡਿਫਰੈਂਸ ਬਿਟਵੀਨ ਦਾ ਇੰਸੀਡੈਂਟ ਐਂਡ ਡਾਇਜੈਸਟਰ, ਹੁਣ ਇਹਦੇ ਵਿੱਚ ਕੀ ਆ ਇੰਸੀਡੈਂਟਸ ਐਂਡ ਡਾਇਜੈਸਟਰ ਦੇ ਵਿੱਚ ਕੀ ਆ ਡਿਫਰੈਂਸ ਦਾ ਪਤਾ ਹੋਣਾ ਚਾਹੀਦਾ। ਜਿਹੜੇ ਟੈਕਨੋਲੋਜੀਕਲੀ ਆ ਉਹ ਇੰਸੀਡੈਂਟਲ ਹੋ ਜਾਂਦੇ ਆ, ਡਾਇਜੈਸਟਰਸ ਹੁੰਦੇ ਨੇ ਜਿਹੜੇ ਕੀ ਆ ਅਰਥਕਵਿਕ ਦੇ ਵਿੱਚ ਜਿਹੜੇ ਸਾਡੇ ਕੰਟਰੋਲਿੰਗ ਫੋਰਮ ਦੇ ਵਿੱਚੋਂ ਬਾਹਰ ਹੋ ਜਾਂਦੇ ਆ। ਨੈਕਸਟ ਇਸ ਪ੍ਰਿੰਸੀਪਲ ਆਫ ਦ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਕੀ ਹੈ, ਬੀ ਪ੍ਰਪੇਅਰਡ ਦੇ ਫੋਰਮ ਦੇ ਵਿੱਚ ਕੀ ਹੈ, ਡਾਇਜੈਸਟਰ ਮੈਨੇਜਮੈਂਟ ਆਪਰੇਸ਼ਨਲ ਅਰੇਂਜਮੈਂਟ ਆਰ ਅਡੀਸ਼ਨਲ ਟੂ ਐਂਡ ਡੂ ਨਾਟ ਰਿਪਲੇਸ ਇੰਸੀਡੈਂਟ ਮੈਨੇਜਮੈਂਟ ਆਪਰੇਸ਼ਨਸ ਅਰੇਂਜਮੈਂਟ। ਡਾਇਜੈਸਟਰ ਮੈਨੇਜਮੈਂਟ ਹੈ ਜਿਹੜੀ ਅਸੀਂ ਆਪਰੇਸ਼ਨਲ ਮੈਨੇਜਮੈਂਟ ਸੈਪਰੇਟ ਤੋਂ ਕਰਦੇ ਹਾਂ, ਜਿੱਦਾਂ ਕਿ ਇੱਕ ਡਾਕਟਰ ਟੀਮਸ ਹੁੰਦੀਆਂ ਨੇ ਐਮਰਜੈਂਸੀਜ਼ ਦੇ ਲਈ ਸਾਡੇ ਕੋਲ ਉਹ ਹੋਣੀਆਂ ਚਾਹੀਦੀਆਂ ਨੇ, ਬਟ ਇਹਦੇ ਵਿੱਚ ਅਸੀਂ ਇੰਸੀਡੈਂਟਸ ਮੈਨੇਜਮੈਂਟ 'ਤੇ ਆਪਰੇਟ ਨਹੀਂ ਕਰ ਸਕਦੇ। ਇਹਦੇ ਵਿੱਚ ਇਹ ਹੈਗਾ ਕਿ ਜਿਵੇਂ ਡਾਇਜੈਸਟਰਸ ਕਿੱਟ ਅਸੀਂ ਪ੍ਰੋਵਾਈਡ ਕਰਵਾ ਸਕਦੇ ਹਾਂ ਹੋਸਪਿਟਲ ਦੇ ਵਿੱਚ, ਐਂਬੂਲੈਂਸਿਸ ਨੇ ਸਰਵਿਸਿਸ ਪ੍ਰੋਵਾਈਡ ਕਰਵਾਉਣੀਆਂ, ਐਂਬੂ ਬੈਗ ਕਰਵਾ ਸਕਦੇ ਹਾਂ, ਆਕਸੀਜਨ ਜਾਂ ਐਮਰਜੈਂਸੀ ਮੈਡੀਕੇਸ਼ਨ ਹੈ ਜਿਹੜੀ ਉਸ ਏਰੀਏ 'ਤੇ ਪ੍ਰੋਵਾਈਡ ਕਰਵਾ ਸਕਦੇ ਹਾਂ, ਅਤੇ ਜਿਹਦੇ ਨਾਲ ਸਾਨੂੰ ਹੋਸਪਿਟਲ ਦੇ ਵਿੱਚ ਵੀ ਸਟਾਫ ਚਾਹੀਦਾ ਜਿਹੜਾ ਪੇਸ਼ੈਂਟਸ ਆਉਣਗੇ ਉਹਨਾਂ ਦੀ ਕੇਅਰ ਕਰਨ ਦੇ ਲਈ। ਸੋ ਇਸ ਕਰਕੇ ਐਕਸਟਰਾ ਜਿਹੜੀ ਕੀ ਆ ਉਹ ਆਪਰੇਸ਼ਨਲ ਅਰੇਂਜਮੈਂਟ ਹੈ ਜਿਹੜਾ ਉਹ ਅਨਦਰ ਏਰੀਏਜ਼ ਤੋਂ ਆ ਕੇ ਆਪਰੇਸ਼ਨਲ ਹੈ ਉਹ ਕੀਤਾ ਜਾ ਸਕਦਾ। ਡਾਇਜੈਸਟਿਵ ਮੈਨੇਜਮੈਂਟ ਪਲੈਨਿੰਗ ਮਸਟ ਟੇਕ ਅਕਾਊਂਟ ਆਫ ਦ ਟਾਈਪ ਆਫ ਫਿਜ਼ੀਕਲ ਇਨਵਾਇਰਮੈਂਟਲ ਐਂਡ ਦ ਸਟਰਕਚਰ ਆਫ ਦਾ ਪਾਪੂਲੇਸ਼ਨ। ਜਿੰਨੀ ਪਾਪੂਲੇਸ਼ਨ ਆ ਉਸੇ ਬਿਹਾਫ 'ਤੇ ਅਸੀਂ ਉਸਦਾ ਫਿਜ਼ੀਕਲ ਇਨਵਾਇਰਮੈਂਟ ਦੇ ਅਕੋਰਡਿੰਗ ਉਹਦੀ ਮੈਨੇਜਮੈਂਟ ਐਂਡ ਪਲੈਨਿੰਗ ਕਰਦੇ ਹਾਂ। ਲਾਈਕ ਦੈਟ ਕੀ ਆ ਜੇ ਹੁਣ ਫਿਰ ਅਸੀਂ ਇਸ ਨੂੰ ਪੋਜ਼ੀਟਿਵਲੀ ਵੇਵ ਦੇ ਵਿੱਚ ਲਈਏ ਕਿ ਅੱਜ ਬੱਚਿਆਂ ਕੋਲ ਪ੍ਰੈਕਟੀਕਲੀ ਫੋਰਮ ਦੇ ਵਿੱਚ ਇਸ ਚੀਜ਼ ਨੂੰ ਸਮਝਿਆ ਜਾ ਸਕਦਾ ਕਿ ਪਾਪੂਲੇਸ਼ਨਸ ਦੇ ਬਿਹਾਫ 'ਤੇ ਸਟਰਕਚਰ ਇਨਵਾਇਰਮੈਂਟ ਫਿਜ਼ੀਕਲੀ ਜਿਹੜੇ ਲੋਕਾਂ ਦਿੱਲੀ ਫੋਰਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੇ ਲੋਕ ਫੁੱਟਪਾਥ 'ਤੇ ਰਹਿੰਦੇ ਸੀ ਜਾਂ ਜਿਨ੍ਹਾਂ ਦਾ ਕੋਈ ਕਮਿਊਨੀਕੇਸ਼ਨ ਨਹੀਂ ਸੀ, ਉਹਨਾਂ ਨੂੰ ਉਹਨਾਂ ਦੀ ਪਾਪੂਲੇਸ਼ਨਸ ਦੇ ਬਿਹਾਫ 'ਤੇ ਅਰੇਂਜਮੈਂਟ ਕੀ ਕੀਤਾ ਗਿਆ, ਉਹਨਾਂ ਦਾ ਡਾਇਟ ਪਲੈਨ ਪਲੱਸ ਉਹਨਾਂ ਦਾ ਸਿਟਿੰਗ ਅਰੇਂਜਮੈਂਟ ਕੀਤਾ ਗਿਆ।
मतलब किसी उन्हां दी पापुलेशन दा एरियाज देख के उसे बिहाव ते असीं ऑपरेशनल प्लान करना। ऑपरेशनल प्लानिंग की सी कि हॉस्पिटल जिहड़े सी उन्हां दी स्ट्रेंथ इनहेंस की गई, कुछ जिहड़ियां प्राइवेट कंपनीज सीगियां या फिर प्राइवेट जो हॉस्पिटल से उन्होंने कन्वर्ट किया गया, बैड स्ट्रेंथनिंग उन्होंने इनहेंस की गई कोविड 19 के लिए। तो जोड़े पेशेंट्स की जोड़े लॉकडाउन इंडस्ट्रियल जी लॉकडाउन के प्रोसैस में एक्सटेंड करने के लिए बाहरों फोर्स मंगाई गई है, जी की है आउटसाइड जिमें असं कह दिए कि पुलिस इंडस्ट्री तो बाहर है, जिमें कि आर्मी वाले मंगाया, वो आर्मी की है कि मेनली वो आउटसाइड है, बट वो असी इनसाइड क्यों कंट्री पर लैके आए हैं कि ताकि जोड़ा इस इनवायरमेंट है उन्होंने पापूलेशन को कंट्रोल किया जाए उसकी स्ट्रेंथ के अकॉर्डिंग। डिजास्टर मैनेजमेंट अरेंजमेंट मस्ट रिकोगनाइज द इनवॉल्वमेंट एंड पोटेंशियल रोल ऑफ द नॉन गवर्नमेंट एजेंसीज। हम ये गवर्नमेंट एजेंसीज प्लस नॉन गवर्नमेंट एजेंसीज भी इनवॉल्व होंगे ने, पोटेंशियल रोल प्ले कर दी ने, जिदा एनजीओज ने, रेड क्रॉस सोसाइटी हो गया, WHO दी प्लानिंग जिन्हिया के जिमें एनजीओज ने फूड सप्लाई कर रही ने, ठीक है, नंबरस ऑफ लाइक दैट की लोगों डाइट दी जा रही है नॉन गवर्नमेंट एजेंसीज के द्वारा, पहला फ्यू डेज सैनिटेशन जे पेशेंट्स पापूलेशन डिस्ट्रीब्यूट किए गए सैनिटाइजर हो गए, ठीक है। सो ये की है कि लोगों के नॉन गवर्नमेंट एजेंसीज ने जिहड़ियां गवर्नमेंट की सपोर्ट करने के लिए अगे वह ये अरेंजमेंट आ सकदियां ने। अदर प्रिंसिपल्स प्रिवेंट द डिजास्टर, पहले नंबर पर तो होना चाहिए कि जो डिजास्टर है उसनों प्रिवेंट किया जा सके। प्रिवेंट मीनस की है कि टूडे प्लैनिंग की है कि इसमें स्प्रैड होने प्रोटेक्ट किया जा सके, दैट इज मीन प्रिवेंटिव। मिनीमाइज द कैजुअलाइजेशन, जिन्ना तो जिन्ना हो सके कि कैजुअलिटी या मीनस एमरजेंसी आ उसनों मिनीमाइज किया जा सके। प्रिवेंट फरदर कैजुअलाइजेशन, फरदर वो एमरजेंसी को प्रिवेंट होने तो रोकया जा सके, जिदा कि यह एमरजेंसी कंडीशन है बट जे लॉकडाउन ब्रेक डाउन कर दिया तो यह प्रिवेंट हो जूगी फरदर, तो इस करके ईजीली स्प्रैड होगी। रीसक्योर द विक्टम्स, जो विक्टम्स ने उन्होंने रीसक्योर किया जाए, उन्होंने प्रोटेक्ट किया जाए फॉर द एनी इनफेक्शन प्रोसैस या फिर एनी ट्रेजडी लिए। फस्ट एड हर एक पेशेंट्स को प्रोवाइड होएगी, रिक्विड फाइंड आउट होगा कि किड़े नूं किन्नी लैवल दे उत्ते मैडिकल केयर चाहिए है, नैक्सट मैडिकल केयर हर एक पेशेंट्स को प्रोवाइड होएगी उसकी नीड के अकॉर्डिंग। फेज ऑफ द डिजास्टर मैनेजमेंट, डिजास्टर प्री पैरिडिनस, पहला प्रीपरेशन होएगी, डिजास्टर इंपैक्ट उसका कितना इंपैक्ट पै रहा, डिजास्टर रिस्पोंस की रिस्पोंस आ रहा, रीहैबिलिटेशन रिकवरी होने के विच कितना फर्क है, दिस इज द डिजास्टर मेडिटेशन। मेडिटेशन होंगी है कि उस चीज़ में रिसोर्सिज ऑफ द सीवरिटी फाइंड आउट करते हैं असी कि किन्ना को देते इफेक्ट पै गया, जिम्मे असं रिसर्च फॉर्म के लैके आने प्रोवाइड करवाने कि उस चीज़ में किदा क्योर किया जा सके। डिजास्टर प्रिपेयरनेस के आता एवेल्यूएशन फॉर्म ऑफ द पास्ट एक्सपीरियंस अबाउट रिस्क, हम ये असं की है रिस्क रिसर्चिंग फॉर्म के होएगा कि पास्ट एक्सपीरियंस तो है जो उस तो सीख लें, तो जिद के रिस्क ने जो उन्होंने बारे आइडेंटिफाई हो जाता। लोकेशन ऑफ डिजास्टर प्रोन एरियाज, जोड़ा प्रोन एरियाज उस चीज़ की लोकेशन टारगेट एरिया बनना। नैक्सट इज ऑर्गनाइजेशन ऑफ द कम्यूनीकेशन इनफोरमेन एंड टू द वॉर्निंग सिस्टम, हम ये कि असं ऑर्गनाइज करते हैं कम्यूनीकेशन करते हैं उन्होंने इनफोरमेन कलैक्ट कर जो वार्निंग सिमटम्स ने उन्होंने बारे असं पहला ही प्रिपेयर होंगे। फॉर एग्जाम्पल टूडे ही लै लीए कि अज अं कम्यूनीकेटड है, इनफोरमेन है सारी, सू सोशल मीडिया के थ्रू इनफोरमेन आ रही है भी कि स्प्रैड हो रहा कि किन्ने केसिज आ रहे हैं और ये की वार्निंग साइनस ने, मीनस यह कि डेंजरस कंडीशन है। सो दैट इज मीनस की यह प्री प्लैनिंग ही सारा कुछ हर एक इंडिविजुअल परसनस को जा रहा, ऑर्गेनाइज प्री प्लैनिंग कर रही ने लॉकडाउन किड़े एरिए टारगेट एरिए रखना किड़े पर नहीं रखना, इंश्योरेंस का को कोआर्डीनेशन एंड रिस्पोंस ऑफ द मैकेनिज्म। हुण इहदे विच की है कि कोआर्डीनेशन जिहड़े पापूलेशन का है वह बहुत ज़्यादा जरूरी है, जे लोगों का कोआर्डीनेशन एंड रिस्पोंस इन्हां नूं प्रॉपरली मिलेगा तो उहदे नाल की है इसनों जिहड़ा की है लॉकडाउन एक्सटेंड करन दे नाल की है उहदे नाल उहनूं प्रोटेक्ट किया जा सकता है, बट जे कोआर्डीनेशन ब्रेकडाउन हो गया सो उहदे नाल की है केसिस ने जिहड़े उह ईजली स्प्रैड होणगे। डिवेलपमेंट ऑफ द पब्लिक एजुकेशन प्रोग्राम, लोगों अवेयरनेस क्रिएट करने के लिए प्रोग्राम्स ने जोड़े वो लॉन्च किए गए,
ਕੋਆਰਡੀਨੇਸ਼ਨ ਵਿਦ ਮੀਡੀਆ, ਮੀਡੀਆ ਦੇ ਨਾਲ ਕੋਆਰਡੀਨੇਸ਼ਨ ਹੈ, ਆਪਾਂ ਨੂੰ ਅਪ ਟੂ ਡੇਟ ਨੌਲੇਜ ਆ ਰਹੀ ਹੈ ਕਿਹੜੇ ਏਰੀਆਜ਼ ਦੇ ਵਿੱਚ ਕਿੰਨੇ ਕੇਸਿਸ ਫਾਈਂਡ ਆਊਟ ਹੋ ਰਿਹਾ, ਦੈਟ ਇਜ਼ ਮੀਨਸ ਲੋਕਾਂ ਨੂੰ ਆ ਜਿਹੜੀ ਆਪਣੀ ਹੈਲਥ ਦੇ ਰਿਗਾਰਡਿੰਗ ਅਵੇਅਰਨੈਸ ਉਹ ਆ ਰਹੀ ਹੈ। ਨੈਸ਼ਨਲ ਐਂਡ ਇੰਟਰਨੈਸ਼ਨਲ ਰਿਲੇਸ਼ਨਸ਼ਿਪ, ਨੈਸ਼ਨਲ ਐਂਡ ਇੰਟਰਨੈਸ਼ਨਲ ਲੈਵਲ 'ਤੇ ਵੀ ਸਾਨੂੰ ਸਾਰੀ ਨੌਲੇਜ ਹੈਗੀ ਹੈ ਕਿ ਉਹਦੇ ਵਿੱਚ ਕਿੰਨੇ ਕੇਸਿਸ ਫਾਈਂਡ ਆਊਟ ਹੋ ਰਿਹਾ, ਕੀ ਉੱਥੇ ਇੰਪੈਕਟ ਪੈ ਰਿਹਾ, ਕਿਹੜੇ ਕਿਹੜੇ ਟ੍ਰੀਟਮੈਂਟ ਉੱਥੇ ਯੂਜ਼ ਕੀਤੇ ਜਾ ਰਹੇ ਆ। ਕੀਪਿੰਗ ਸਟਾਕ ਆਫ ਫੂਡਸ, ਡਰੱਗਸ ਐਂਡ ਅਦਰ ਐਸੈਂਸ਼ਲ ਕੋਮੀਡੀਨ, ਕੋਮੇਡੀਸ ਦੇ ਵਿੱਚ ਕੋਮੇਡੀਅਨ ਡਾਇਟਸ ਦੇ ਵਿੱਚ ਕੀ ਆ ਗਿਆ ਕਿ ਜਿਹੜੀਆਂ ਉਹਨਾਂ ਦੀਆਂ ਡੇਲੀ ਇਸੈਂਸ਼ਨਲ ਚੀਜ਼ਾਂ ਨੇ, ਹੁਣ ਜਿਹੜੀਆਂ ਕੀ ਆ ਇਹ ਲੋਕਡਾਊਨ ਤੋਂ ਪਹਿਲਾਂ ਹੀ ਪ੍ਰੀ ਪਲੈਨਿੰਗ ਦੇ ਵਿੱਚ ਸੀਗਾ ਕਿ ਜਿਹੜਾ ਆਪਣਾ ਫੂਡ ਸਟਾਕ ਆ ਅਸੀਂ ਉਸਨੂੰ ਕਵਰ ਕਰ ਲਈਏ, ਤਾਂ ਕਿ ਜਿਹਦੇ ਨਾਲ ਕੀ ਆ ਫਰਦਰ ਕੋਈ ਵੀ ਡਾਇਜੈਸਟਿਵ ਪ੍ਰੋਬਲਮ ਆਉਂਦੀ ਹੈ ਤਾਂ ਉਹਦੇ ਨਾਲ ਅਸੀਂ ਉਸ ਆਪਣਾ ਜਿਹੜਾ ਹੈਗਾ ਡੇਲੀ ਲਾਈਫ ਰੂਟੀਨ ਆ ਉਹ ਚੱਲਦਾ ਰਹੇ। ਫਸਟ ਇਜ਼ ਦਾ ਡਾਇਜੈਸਟਰ ਇੰਪੈਕਟ ਦੇ ਵਿੱਚ ਫਸਟ ਏਡ ਦਿੱਤੀ ਜਾਏਗੀ। ਨੈਕਸਟ ਇਜ਼ ਦਾ ਫੀਲਡ ਕੇਅਰ, ਫੀਲਡ ਕੇਅਰ ਦੇ ਵਿੱਚ ਹੋਏਗਾ ਕਿ ਜਿਹੜੇ ਏਰੀਏ ਦੇ ਵਿੱਚ ਲੈਸ ਇਫੈਕਟਡ ਲੋਕ ਨੇ ਜਾਂ ਜਿਹਨਾਂ ਦੇ ਉੱਤੇ ਘੱਟ ਅਟੈਕ ਪਿਆ ਉਹਨਾਂ ਦੇ ਉੱਤੇ ਕੀ ਹੈ ਕਿ ਉਹਨਾਂ ਏਰੀਆ ਨੂੰ ਹਾਈਜੀਨ ਮੇਨਟੇਨ ਰੱਖੀ ਜਾ ਸਕਦੀ ਹੈ, ਜਿੱਦਾਂ ਕਿ ਅੱਜ ਦੇ ਸਮੇਂ 'ਚ ਅਸੀਂ ਕਹੀਏ ਮਾਸਕ ਜਾਂ ਫਿਰ ਸੈਨੀਟਾਈਜ਼ਰ ਪ੍ਰੋਵਾਈਡ ਕਰਵਾਏ ਜਾ ਸਕਦੇ ਆ, ਪੇਸ਼ੈਂਟਸ ਨੂੰ ਹੈਲਥ ਫੈਸਿਲਿਟੀਜ਼ ਦਿੱਤੀਆਂ ਜਾ ਸਕਦੀਆਂ ਨੇ, ਪ੍ਰੋਪਰ ਡਾਇਟ ਦਿੱਤੀ ਜਾ ਸਕਦੀ ਹੈ, ਫੂਡ ਸਪਲਾਈ ਕਰ ਸਕਦੇ ਆ, ਕਿਉਂਕਿ ਡਿਊ ਟੂ ਦਾ ਲੋਕਡਾਊਨ ਦੇ ਆਰ ਨੋਟ ਏਬਲ ਟੂ ਅਰਨ। ਡਾਇਜੈਸਟਰ ਇੰਪੈਕਟਡ, ਟ੍ਰੈਗੇਜ, ਟ੍ਰੈਗੇਜ ਕੀ ਹੁੰਦਾ ਕਿ ਅਸੈਸਮੈਂਟ ਆਫ ਦਾ ਡਿਗਰੀ ਹੁੰਦੀ ਹੈ, ਪਹਿਲਾਂ ਇਹਦੇ ਵਿੱਚ ਕੀ ਅਸੀਂ ਉਹਨੂੰ ਫਾਈਂਡ ਆਊਟ ਕਰਨਾ ਕਿ ਉਹਦਾ ਕਿੰਨਾ ਇੰਪੈਕਟ ਪੈ ਰਹੇ ਆ। ਫਿਰ ਪ੍ਰਿਓਰਿਟੀ, ਪ੍ਰਿਓਰਿਟੀ ਹੈ ਜਿਹੜੇ ਮੇਨ ਅਸੈਂਸ਼ਨਲਸ ਨੇ, ਫਿਰ ਗੋਲਡਨ ਆਰ ਜਿਹਨਾਂ ਪਰਸਨਸ ਕੋਲ ਸ਼ੋਰਟ ਟਾਈਮ ਪੀਰੀਅਡ ਹੈ ਜਿਹਨਾਂ ਨੂੰ ਅਸੀਂ ਪ੍ਰੋਟੈਕਟ ਕਰ ਸਕਦੇ ਹਾਂ। ਨੈਕਸਟ ਕੇਅਰ ਆਫ ਦਾ ਡੈਥ, ਜਿਹੜਾ ਆਲਰੇਡੀ ਡੈਥ ਹੀ ਹੋ ਗਈ ਉਹਨਾਂ ਦੀ ਬਾਅਦ 'ਚੋਂ ਕੇਅਰ ਕਰਨਾ। ਟ੍ਰੈਗੇਜ ਟੈਗ, ਇਹਦੇ ਵਿੱਚ ਕੀ ਹੁੰਦਾ, ਨੰਬਰ ਹੁੰਦਾ ਕਿ ਜਿਹੜੇ ਪੇਸ਼ੈਂਟਸ ਦੇ ਵਿੱਚ ਕੀ ਆ ਨੋ ਮੂਵ, ਇਹਦੇ ਵਿੱਚ ਹੁੰਦਾ ਮੂਵ ਐਂਡ ਵਾਕ ਵੂਨਡਡ, ਪੇਸ਼ੈਂਟ ਦੇ ਵਿੱਚ ਇੰਜਰੀ ਆਈ ਹੈ ਬਟ ਉਹਦਾ ਵਾਈਟਲ ਔਰਗਨ ਹੈ ਜਿਹੜਾ ਬਾਡੀ ਦਾ ਕੋਈ ਵੀ ਇਫੈਕਟਡ ਨਹੀਂ ਹੋਇਆ, ਮੀਨਸ ਉਹਨੂੰ ਬ੍ਰੀਥਿੰਗ ਵੀ ਨੋਰਮਲ ਹੈ, ਪੇਸ਼ੈਂਟ ਦਾ ਸਰਕੂਲੇਸ਼ਨ ਵੀ ਨੋਰਮਲ ਹੈ, ਮਾਈਨਰ ਅਸੀਂ ਉਹਨੂੰ ਗ੍ਰੀਨ ਜੋਨ ਦੇ ਵਿੱਚ ਦੇ ਦਿੰਦੇ ਹਾਂ। ਸੋ ਜਿਹਦੇ ਕਰਕੇ ਅਸੀਂ ਉਸ ਪੇਸ਼ੈਂਟ ਨੂੰ ਸਾਈਡ 'ਤੇ ਰੱਖ ਕੇ ਉਹਨੂੰ ਪ੍ਰੋਪਰਲੀ ਕੇਅਰ ਦੇ ਸਕਦੇ ਹਾਂ, ਫਸਟ ਏਡ ਜਾਂ ਮੈਡੀਕੇਸ਼ਨ ਦੇ ਨਾਲ ਪੇਸ਼ੈਂਟ ਹੈ ਜਿਹੜਾ ਸਰਵਾਈਵ ਕਰ ਸਕਦਾ। ਨੋ ਰੈਸਪੀਰੇਟਰੀ ਅਲਟਰ ਹੈਡ ਟਾਈ ਓਪ, ਜਿਹਦੇ ਵਿੱਚ ਕੀ ਆ ਡਿਕੇਡਸ ਪ੍ਰੋਪਰਲੀ ਜਿਹੜਾ ਪੇਸ਼ੈਂਟ ਡੈਡ ਹੀ ਹੋ ਚੁੱਕਿਆ। ਨੈਕਸਟ ਇਜ਼ ਰੈਸਪੀਰੇਟਰੀ ਓਵਰ 30 ਪਲਸ, ਨੋ ਰੇਡੀਅਲ ਪਲਸ, ਮੈਂਟਲ ਸਟੇਟਸ ਅਨਏਬਲ ਟੂ ਫੋਲੋ ਦਾ ਸਿੰਪਲ ਕਮਾਂਡ, ਜਿਹਦੇ ਵਿੱਚ ਹੈ ਹੀ ਨਹੀਂ ਹੈ ਤਾਂ ਉਹਨੂੰ ਅਸੀਂ ਕੀ ਆ ਪੇਸ਼ੈਂਟਸ ਦੀ ਆ ਜਿਹੜੀ ਉਹ ਰੈਸਪੀਰੇਸ਼ਨ ਚੱਲ ਰਿਹਾ ਹੈ ਬਟ ਇਹਦੇ ਵਿੱਚ ਕੀ ਆ ਪਲਸ, ਬਾਕੀ ਉਹਦੇ ਸਿਮਟਮਸ ਨੇ ਜਿਹੜੇ ਕ੍ਰਿਟੀਕਲ ਕੰਡੀਸ਼ਨ ਵਾਲੇ ਉਹ ਡਿਲੇ ਹੋ ਗਿਆ, ਸੋ ਇਸ ਕਰਕੇ ਅਸੀਂ ਉਹਨੂੰ ਇਮੀਡੀਏਟਲੀ ਕੇਅਰ ਆ ਜਿਹੜੀ ਅਸੀਂ ਉਸਨੂੰ ਪ੍ਰੋਵਾਈਡ ਕਰਵਾਉਂਦੇ ਹਾਂ। ਨੈਕਸਟ ਇਜ਼ ਦਾ ਅਦਰਵਾਈਜ਼ ਡਿਲੇ, ਜਿਹਦੇ ਵਿੱਚ ਅਸੀਂ ਕੀ ਹੈ ਪ੍ਰੋਪਰਲੀ ਬਾਅਦ 'ਚੋਂ ਪੇਸ਼ੈਂਟਸ ਨੂੰ ਡਿਲੇ ਕੇਅਰ ਆ ਜਿਹੜੀ ਉਹ ਪ੍ਰੋਵਾਈਡ ਕਰਵਾ ਸਕਦੇ ਹਾਂ। ਫਸਟ ਫੋਰਮ ਦੇ ਵਿੱਚ ਕੀ ਆ ਪੇਸ਼ੈਂਟ ਡੈਡ ਹੋ ਗਿਆ ਉੱਥੇ ਬਲੈਕ ਟੈਗ ਲਗਾ ਲੈਣਾ, ਇਮੀਡੀਏਟਲੀ ਆ ਪੇਸ਼ੈਂਟਸ ਨੂੰ ਰੈੱਡ ਟੈਗ ਲਗਾ ਦੇਣਾ। ਇਹਦੇ ਵਿੱਚ ਟੀਮ ਕੋਡਿੰਗ ਹੁੰਦੀ ਹੈ ਕਿ ਡਾਕਟਰ ਦੀ ਓਬਜ਼ਰਵੇਸ਼ਨ ਤੋਂ ਬਾਅਦ 'ਚੋਂ ਪੇਸ਼ੈਂਟ ਨੂੰ ਟੈਗ ਲੱਗ ਜਾਂਦਾ, ਜਿਨ੍ਹਾਂ ਨੇ ਪੇਸ਼ੈਂਟ ਰੈਫਰ ਕਰਨਾ ਉਹਨਾਂ ਨੇ ਅਕੋਰਡਿੰਗ ਟੂ ਦਾ ਟੈਗ ਕਰਨਾ, ਜਿਹਦੇ ਵਿੱਚ ਪੇਸ਼ੈਂਟ ਦੇ ਵਿੱਚ ਇਮੀਡੀਏਟਲੀ ਕੇਅਰ ਚਾਹੀਦੀ ਹੈ ਉਹਨੂੰ ਹੋਸਪਿਟਲਾਈਜੇਸ਼ਨ ਇਮੀਡੀਏਟਲੀ ਫੋਰਮ ਦੇ ਵਿੱਚ ਕੀਤਾ ਜਾ ਸਕਦਾ। ਇਸ ਤੋਂ ਅੱਗੇ ਪੇਸ਼ੈਂਟ ਆ ਜਾਂਦੇ ਆ ਜਿਨ੍ਹਾਂ ਦੀ ਥੋੜ੍ਹੀ ਜਿਹੀ ਲਿਟਲ ਬਿਟ ਕ੍ਰਿਟੀਕਲ ਕੰਡੀਸ਼ਨ ਹੈ, ਕੋਈ ਫ੍ਰੈਕਚਰ ਹੋ ਗਿਆ ਜਿਹਦੇ ਲਈ ਉਹਨਾਂ ਨੂੰ ਹੋਸਪਿਟਲ ਭੇਜਿਆ ਜਾਣਾ ਹੈ, ਬਟ ਪ੍ਰੋਪਰਲੀ ਕੀ ਹੈ ਕਿ ਉਹਦਾ ਵਾਈਟਲ ਔਰਗਨ 'ਤੇ ਕੋਈ ਇਫੈਕਟ ਨਹੀਂ ਹੈ, ਸੋ ਇਸ ਕਰਕੇ ਅਸੀਂ ਉਹਨਾਂ ਨੂੰ ਥੋੜ੍ਹਾ ਡਿਲੇ ਵੀ ਆ ਹੋਸਪਿਟਲ ਰੈਫਰ ਕਰ ਸਕਦੇ ਹਾਂ, ਬਟ ਐਮਰਜੈਂਸੀ ਫੋਰਮ ਦੇ ਵਿੱਚ ਅਸੀਂ ਇਹਨਾਂ ਨੂੰ ਫਸਟ P1 ਨੂੰ ਕੇਅਰ ਪ੍ਰੋਵਾਈਡ ਕਰਾਂਗੇ। ਇਸ ਤੋਂ ਅੱਗੇ ਸਾਡੇ ਕੋਲ ਆ ਜਾਂਦਾ ਹੈ ਕਿ ਪੇਸ਼ੈਂਟਸ ਦਾ ਰੈਫਰੈਂਸ ਸਰਵਿਸਿਸ ਸਾਡੇ ਕੋਲ ਜ਼ਿਆਦਾ ਹੈਗੀਆਂ ਨੇ, ਤਾਂ ਅਸੀਂ ਮਾਈਨਰ ਜਿਹੜੇ ਡਿਸਆਰਡਰਸ ਨੇ ਉਹਨਾਂ ਪੇਸ਼ੈਂਟਸ ਨੂੰ ਰੈਫਰ ਕਰ ਸਕਦੇ ਹਾਂ। ਡਿਜ਼ਾਸਟਰ ਰਿਸਪੋਂਸ ਐਂਡ ਰੀਲਾਈਫ ਫੇਸ, ਐਕੁਏਸਟੇਸ਼ਨ ਆਫ ਦਾ ਸਪਲਾਈਜ਼, ਜਿੰਨੀਆਂ ਵੀ ਸਾਡੇ ਕੋਲ ਇਕਿਊਪਮੈਂਟਸ ਨੇ ਅਸੀਂ ਉਹਨਾਂ ਦੀਆਂ ਸਪਲਾਈਜ਼ ਕਰ ਸਕਦੇ ਹਾਂ। ਨੈਕਸਟ ਇਜ਼ ਦਾ ਟਰਾਂਸਪੋਰਟੇਸ਼ਨ, ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਕੋਲ ਐਂਬੂਲੈਂਸ ਕਿੰਨੀਆਂ ਨੇ ਜਿਹੜੀਆਂ ਕਿ ਆ ਪੇਸ਼ੈਂਟਸ ਨੂੰ ਕਿੰਨੀ ਸਪੀਡ ਦੇ ਨਾਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਪੇਸ਼ੈਂਟ ਨੂੰ ਲਿਜਾ ਸਕਦੀਆਂ ਨੇ। ਨੈਕਸਟ ਇਜ਼ ਦਾ ਸਟੋਰੇਜ, ਪੇਸ਼ੈਂਟਸ ਦੇ ਲਈ ਕਿੰਨਾ ਕੁ ਅਸੀਂ ਸਟੋਰੇਜ ਕਰ ਸਕਦੇ ਹਾਂ, ਕਿੰਨੀ ਅਸੀਂ ਮੈਡੀਕੇਸ਼ਨਸ ਉੱਥੇ ਟੈਂਟ ਫੋਰਮ ਦੇ ਵਿੱਚ ਰੱਖ ਸਕਦੇ ਹਾਂ, ਔਰ ਕਿੰਨੀ ਜਿਹੜੀ ਕੀ ਹੈ ਮੈਡੀਕੇਸ਼ਨ ਹੈ ਉਹ ਹੋਸਪਿਟਲ ਦੇ ਵਿੱਚ ਸਟੋਰੇਜ ਅਬਿਲਿਟੀਜ਼ ਨੇ, ਫੋਰ ਐਗਜ਼ਾਮਪਲ ਵੈਂਟੀਲੇਟਰ ਵਗੈਰਾ ਜਿਹੜੀਆਂ ਐਕਸਪੈਂਸਿਵ ਮਸ਼ੀਨਸ ਨੇ ਉਹਨਾਂ ਦਾ ਕਿੰਨੀ ਉੱਥੇ ਸਟੋਰੇਜ ਹੈ। ਨੈਕਸਟ ਇਜ਼ ਦਾ ਡਿਸਟ੍ਰੀਬਿਊਸ਼ਨਸ, ਕਿੰਨੀ ਉਹਨਾਂ ਨੂੰ ਅਸੀਂ ਡਿਸਟ੍ਰੀਬਿਊਟ ਫਰਦਰ ਕਰ ਸਕਦੇ ਹਾਂ, ਜੇ ਅਸੀਂ ਟੈਂਟਿੰਗ ਫੋਰਮ ਦੇ ਵਿੱਚ ਪੇਸ਼ੈਂਟ ਨੂੰ ਫਸਟ ਏਡ ਕਿੱਟਸ ਦੇਣੀਆਂ ਨੇ ਤਾਂ ਕਿੰਨੇ ਏਰੀਆ ਦੇ ਵਿੱਚ ਅਸੀਂ ਉਸਨੂੰ ਸਪਰੈਡ ਕਰ ਸਕਦੇ ਹਾਂ। ਡਾਇਜੈਸਟਰ ਰਿਸਪੋਂਸ ਰੀਲ ਲਾਈਫ ਫੇਸਿਸ ਦੇ ਵਿੱਚ ਕੀ ਆ, ਇਪੀਡੀਮੋਲੋਜੀਕਲੀ ਸਰਵੇਲੀਅੰਸ, ਸਰਵੇਲੀਅੰਸ ਮੀਨਸ ਕੀ ਹੈ ਕਿ ਅਰਥ ਨੂੰ ਰਿਕਵਰੀ ਹੋਣ ਤੋਂ ਬਾਅਦ ਚੋਂ ਉਸ ਚੀਜ਼ ਦੇ ਫੋਰਮ ਦੇ ਵਿੱਚ ਅਸੀਂ
ਨੋਰਮਲੀ ਡਿਜ਼ਾਸਟਰ ਆਉਣ ਤੋਂ ਬਾਅਦ 'ਚ ਜਿਵੇਂ ਅਰਥਕੁਇਕ ਲਾ ਲਓ, ਲੈਂਡਸਕੇਪਿੰਗ ਹੋ ਗਿਆ, ਉਸ ਚੀਜ਼ ਨੂੰ ਦੁਬਾਰਾ ਡਿਵੈਲਪਮੈਂਟ ਪ੍ਰੋਸੈਸ ਦੇ ਉੱਤੇ ਲੈ ਕੇ ਆਉਣਾ। ਨੈਕਸਟ ਇਜ਼ ਦਾ ਵੈਕਸੀਨੇਸ਼ਨ ਫੋਰਮ। ਵੈਕਸੀਨੇਸ਼ਨ ਫੋਰਮ ਦੇ ਵਿੱਚ ਕੀ ਹੈ ਕਿ ਜਿੱਦਾਂ ਪਹਿਲਾਂ ਵੀ ਕਈ ਮੈਡੀਕੇਸ਼ਨ ਡਿਸੀਜ਼ ਹੈ ਜਿਹੜੀਆਂ ਉਹ ਕਮਿਊਨੀਕੇਸ਼ਨ ਫੋਰਮ 'ਤੇ ਹੋਈਆਂ, ਜਿਵੇਂ ਪਲੇਗ ਵਗੈਰਾ ਜਾਂ ਫਿਰ ਟੀਬੀ, ਸੋ ਇਸੇ ਫੋਰਮ ਦੇ ਵਿੱਚ ਕਿ ਉਹਨਾਂ ਦੀ ਵੈਕਸੀਨੇਸ਼ਨ ਹੈ ਜਿਹੜੀ ਕੀ ਆ ਪ੍ਰੋਟੈਕਟ, ਉਹਦੇ ਅਗੇਂਸਟ ਲੱਗ ਜਾਂਦੀ ਹੈ, ਜਿਹਦੇ ਨਾਲ ਕਿ ਉਹ ਡਿਸੀਜ਼ ਦਾ ਜਿਹੜਾ ਕ੍ਰਾਈਸਿਸ ਹੈ ਉਸਨੂੰ ਪ੍ਰੋਟੈਕਟ ਕੀਤਾ ਜਾ ਸਕਦਾ ਹੈ। ਜਿਹੜੀ ਕਰੰਟ ਡਿਸੀਜ਼ ਹੈ ਉਸਦੇ ਬਿਹਾਫ 'ਤੇ ਕਿ ਵੈਕਸੀਨੇਸ਼ਨ ਹੋਣ ਤੋਂ ਬਾਅਦ 'ਚ ਪੇਸ਼ੈਂਟਸ ਪ੍ਰੋਪਰਲੀ ਸੇਫ ਹੋ ਜਾਏਗਾ। ਇਸ ਤੋਂ ਅੱਗੇ ਬੀ ਫੂਡ ਸੇਫ ਐਂਡ ਜਿਹੜਾ ਪੇਸ਼ੈਂਟਸ ਨੂੰ ਨਿਊਟ੍ਰੀਸ਼ਨ ਫੋਰਮ ਦੇ ਵਿੱਚ ਕੀ ਹੈ ਕਿ ਉਹਨਾਂ ਨੂੰ ਫੂਡ ਸਪਲਾਈ ਹੈ ਜਿਹੜੀ ਉਸ ਏਰੀਏ ਦੇ ਵਿੱਚ ਪ੍ਰੋਵਾਈਡ ਹੋ ਸਕਦੀ ਹੈ, ਜਿਹਦੇ ਨਾਲ ਪੇਸ਼ੈਂਟਸ ਦੀ ਪ੍ਰੋਪਰਲੀ ਕੇਅਰ ਹੋ ਸਕਦੀ ਆ ਔਰ ਪੇਸ਼ੈਂਟ ਕੀ ਆ ਫਰਦਰ ਅੱਗੇ ਸਰਵਾਈਵ ਕਰ ਸਕਦਾ। ਰੀਹੈਬਲੀਟੇਸ਼ਨ ਫੇਸ ਦੇ ਵਿੱਚ ਕੀ ਆ ਜਾਏਗਾ ਕਿ ਪੇਸ਼ੈਂਟਸ ਨੂੰ ਉਸ ਤੋਂ ਬਾਅਦ ਉਹਦੀਆਂ ਬੇਸਿਕ ਨੀਡਸ ਨੇ ਜਿਹੜੀਆਂ ਉਹਦੀਆਂ ਪਰਟੀਕੁਲਰ ਏਰੀਏ ਦੇ ਵਿੱਚ ਵਾ ਜਿਹੜੀਆਂ ਅਪਲਾਈਡ ਹੋਣੀਆਂ ਚਾਹੀਦੀਆਂ ਨੇ, ਜਿੱਦਾਂ ਕਿ ਆ ਉਸ ਏਰੀਏ ਦੇ ਵਿੱਚ ਵਾਟਰ ਸਪਲਾਈ, ਫੂਡ ਸਪਲਾਈ, ਸੈਨੀਟੇਸ਼ਨ ਫੋਰ ਆਲ ਜਿਹੜੀਆਂ ਕਿ ਉਹਨਾਂ ਦੀਆਂ ਬੇਸਿਕ ਨੇ, ਬਾਥ ਲਈ ਜੇ ਉਹ ਬੇਸਿਕਲੀ। ਨੈਕਸਟ ਇਜ਼ ਅ ਡਿਸੀਜ਼ ਤੋਂ ਪ੍ਰੋਟੈਕਸ਼ਨ ਦੇ ਲਈ ਉਸਦੇ ਏਰੀਏਜ਼ ਦੇ ਵਿੱਚ ਹੈਲਥ ਇੰਸ਼ੋਰੈਂਸ ਜਾਂ ਫਿਰ ਉਸਦੇ ਵਿੱਚ ਮੇਨਲੀ ਐਕਟ ਹੋਣਾ ਚਾਹੀਦਾ। ਡਿਜ਼ਾਸਟਰ ਮੈਡੀਟੇਸ਼ਨ ਦੇ ਵਿੱਚ ਕੀ ਆ ਰਿਸੋਰਸ ਆਫ ਦ ਸੇਵਰਿਟੀ, ਮੀਨਸ ਉਸ ਏਰੀਏ ਨੂੰ ਫਰਦਰ ਕਿੰਨੇ ਕੁ ਅਸੀਂ ਉਸ ਚੀਜ਼ ਦੇ ਵਿੱਚ ਪ੍ਰੋਟੈਕਟ ਕਰ ਸਕਦੇ ਹਾਂ, ਉਸ ਏਰੀਏ ਨੂੰ ਫਰਦਰ ਸੋਰਸਿਸ ਪ੍ਰੋਵਾਈਡ ਕਰਵਾਉਣੇ ਨੇ ਕਿ ਉਹ ਉਸਦੇ ਕ੍ਰਾਈਸਿਸ ਪੀਰੀਅਡ ਤੋਂ ਬਾਹਰ ਆ ਜਾਣ। ਡਿਜ਼ਾਸਟਰ ਟ੍ਰੈਗਸ ਨੀਡ ਇਨ ਐਡੂਕੇਟ ਰਿਸੋਰਸਿਸ ਟੂ ਮੀਟ ਦਾ ਇਮੀਡੀਏਟ ਨੀਡ। ਜਿਹੜੀਆਂ ਪੇਸ਼ੈਂਟਸ ਦੀਆਂ ਨੀਡਸ ਨੇ ਪਹਿਲਾਂ ਉਹ ਉਹਦੀਆਂ ਬੇਸਿਕਲੀ ਪੂਰੀਆਂ ਹੋਣੀਆਂ ਚਾਹੀਦੀਆਂ। ਜੇ ਅੱਜ ਦੇ ਸਮੇਂ 'ਚ ਅਸੀਂ ਦੇਖੀਏ ਬੇਸਿਕ ਨੀਡਸ ਕੀ ਨੇ ਕਿ ਸਾਨੂੰ ਡਰੱਗ ਸਟੋਰਸ ਪਲੱਸ ਜਿਹੜੀਆਂ ਬੇਸਿਕ ਜਿਹੜੀਆਂ ਕੀ ਆ ਸਾਡੀਆਂ ਈਟੇਬਲ ਆਈਟਮਸ ਨੇ ਉਹ ਪ੍ਰੋਵਾਈਡ ਕੀਤੀਆਂ ਗਈਆਂ ਨੇ, ਜਸਟ ਉਹ। ਸੋ ਮੀਨ ਜਿਹੜੀਆਂ ਬੇਸਿਕਸ ਨੇ ਉਹਨਾਂ ਨੂੰ, ਫਿਰ ਕੀ ਆ ਇਨਫਰਾਸਟਰਕਚਰ ਲਿਮਿਟੇਸ਼ਨ ਜਿਹੜੀਆਂ ਕੀ ਆ ਜਿਹੜੇ ਸਰਾਊਂਡਿੰਗ ਏਰੀਆ 'ਤੇ ਸਾਨੂੰ ਪ੍ਰੋਵਾਈਡਡ ਹੈ ਕਿ ਜਿਹੜੀਆਂ ਅਸੀਂ ਨੋਰਮਲ ਜਿਹੜੀਆਂ ਈਟੇਬਲ ਥਿੰਗਸ ਵੀ ਨੇ ਜਾਂ ਫਿਰ ਟਰੈਵਲ ਕਰ ਸਕਦੇ ਹਾਂ, ਜਾਂ ਹੁਣ ਇਸ ਚੀਜ਼ ਦੇ ਲਈ ਕ੍ਰੋਪ ਕਟਿੰਗ ਦਾ ਟਾਈਮ ਪੀਰੀਅਡ ਹੈ, ਉਸ ਚੀਜ਼ ਨੂੰ ਲੈ ਕੇ ਥੋੜ੍ਹੀਆਂ ਜਾਂ ਸਟਰਕਚਰੇਬੇਟਿਕ ਕੀ ਆ ਉੱਥੇ ਰਿਲੈਕਸੇਸ਼ਨ ਦਿੱਤੀ ਗਈ ਆ। ਦ ਥਰਡ ਵਨ ਆ ਗਿਆ ਇਨ ਐਡੀਕੁਏਟ ਹਜ਼ਰਡ ਪ੍ਰੀਪਰੇਸ਼ਨਸ। ਹੁਣ ਜਿਹੜੇ ਕੀ ਆ ਉੱਥੇ ਹੋਣ ਵਾਲੇ ਜਿਹੜੇ ਖਤਰੇ ਨੇ ਉਹਨਾਂ ਦੇ ਨਾਲ ਇਨ ਐਡੀਕੁਏਟ ਪ੍ਰੀਪਰੇਸ਼ਨ ਆ ਉਸ ਚੀਜ਼ ਨੂੰ ਪ੍ਰਪੇਅਰ ਕੀਤਾ ਜਾਏਗਾ। ਫਿਰ ਫਸਟ ਕੀ ਹੋਏਗਾ ਕਿ ਲਾਈਕ ਦੈਟ ਕੀ ਆ ਮੈਡੀਕੇਸ਼ਨ ਆ ਜਿਹੜੀ ਉਹ ਕਿੱਟ ਨੇ, ਬੈਰੀਅਰਸ ਨੇ, ਉਹ ਉਹਨਾਂ ਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ ਕਿ ਯੂਜ਼ ਕਰਨ ਤੋਂ ਬਾਅਦ 'ਚ ਉਹ ਪੇਸ਼ੈਂਟ ਕੀ ਨੇ ਜਿਹੜੇ ਲੋਕ ਨੇ ਆਪਣੇ ਏਰੀਏਜ਼ ਦੇ ਵਿੱਚ ਕੰਮ ਕਰ ਸਕਦੇ ਆ। ਲਿਮਿਟ ਟਰਾਂਸਪੋਰਟੇਸ਼ਨ ਕੈਪੇਬਿਲਿਟੀਜ਼। ਹੁਣ ਕੀ ਹੋਏਗਾ ਕਿ ਜਿਸ ਤਰ੍ਹਾਂ ਲੋਕਡਾਊਨ ਹੈ ਜਿਹੜਾ ਕੀ ਆ ਉਹਨੂੰ ਬ੍ਰੇਕਡਾਊਨ ਕਰਨਗੇ, ਬ੍ਰੇਕਡਾਊਨ ਕਰਨ ਦਾ ਪ੍ਰੋਸੈਸ ਕੀ ਹੋਏਗਾ ਕਿ ਜਿਹੜਾ ਰੈੱਡ ਜ਼ੋਨ ਏਰੀਆ ਹੈ ਉਸ 'ਤੇ ਹਾਈ ਅਲਰਟ ਉੱਦਾਂ ਹੀ ਰਹੇਗਾ, ਜਿਹੜਾ ਗ੍ਰੀਨ ਜ਼ੋਨ ਏਰੀਆ 'ਚ ਹੋਏਗਾ ਉੱਥੇ ਲਿਟਲ ਬਿਟ ਜਿਹੜੀਆਂ ਟਰਾਂਸਪੋਰਟੇਸ਼ਨ ਕੈਪੇਬਿਲਿਟੀਜ਼ ਨੇ ਉਹ ਅਲਾਓ ਹੋ ਜਾਣਗੀਆਂ, ਜਿਹਦੇ ਨਾਲ ਕੀ ਆ ਡੇਲੀ ਇਕਨੋਮਿਕ ਪ੍ਰੋਸੈਸ ਆ ਜਿਹੜਾ ਉਹ ਅਲਾਓ ਹੋ ਜੂਗਾ ਲਾਈਫ ਦੇ ਵਿੱਚ। ਮਲਟੀਪਲ ਏਜੰਸੀਜ ਰਿਸਪੋਂਡਿੰਗ। ਹੁਣ ਇਹਦੇ ਵਿੱਚ ਕੀ ਆ ਬਹੁਤ ਜ਼ਿਆਦਾ ਜਿਹੜੀਆਂ ਏਜੰਸੀਜ਼ ਹੁੰਦੀਆਂ ਨੇ ਉਹਨਾਂ ਦਾ ਰਿਸਪੋਂਡਿੰਗ ਹੋ ਜਾਂਦਾ, ਜਿਹਦੇ ਕਰਕੇ ਜਿਹੜਾ ਟ੍ਰੈਗਰ ਆ ਉਸਨੂੰ ਓਵਰਆਲ ਆਫਟਰ ਸਮ ਟਾਈਮ ਇਸ ਨੂੰ ਕਵਰ ਕਰ ਲਿਆ ਜਾਏਗਾ। ਪ੍ਰਿੰਸੀਪਲਸ ਆਫ ਦ ਟ੍ਰੈਗਰਸ ਦੇ ਵਿੱਚ ਆਲ ਸ਼ੁੱਡ ਬੀ ਇਜ਼ ਦ ਟ੍ਰੈਗਰਸ ਬਾਈ ਟੂ ਦ ਐਪਰੋਪ੍ਰੀਏਟ ਸਕਿੱਲਸ ਹੈਲਥ ਕੇਅਰ ਪ੍ਰੋਫੈਸ਼ਨਲ। ਹੁਣ ਇਹਦੇ ਵਿੱਚ ਕੀ ਆ ਕਿ ਹਰ ਇੱਕ ਪ੍ਰੋਫੈਸ਼ਨਲ ਦੇ ਵਿੱਚ ਕੀ ਆ ਇਹ ਪਲੈਨਿੰਗ ਹੋਣੀ ਚਾਹੀਦੀ ਹੈ। ਹੈਲਥ ਕੇਅਰ ਪਰਸੋਨਲ ਹੁੰਦੇ ਨੇ ਤਾਂ ਇਹਨਾਂ ਸੇ ਡਾਕਟਰਸ ਹੁੰਦੇ ਨੇ, ਇਹਨਾਂ ਦੇ ਵਿੱਚ ਕੋਡਿੰਗ ਹੁੰਦੀ ਹੈ, ਐਂਬੂਲੈਂਸ ਵਾਲੇ ਡਰਾਈਵਰਸ ਹੁੰਦੇ ਨੇ, ਇਹਨਾਂ ਕੋਡਿੰਗ ਹੁੰਦੀ ਹੈ ਕਿ ਪੇਸ਼ੈਂਟਸ ਨੂੰ ਅਕੋਰਡਿੰਗ ਟੂ ਦ ਟੈਗ ਉਹਨਾਂ ਨੇ ਸਿਲੈਕਟ ਕਰਨਾ ਐਂਡ ਅਕੋਰਡਿੰਗ ਟੂ ਦ ਰੈੱਡ ਟੈਗਿੰਗ ਜਿਵੇਂ ਆ ਕਿ ਇਮੀਡੀਏਟਲੀ ਉਸਨੂੰ ਰੈਫਰ ਕਰ ਦੇਣਾ ਹੋਸਪਿਟਲ। ਇਨਵੋਲਵ ਕੋਲੈਬੋਰੇਟਿੰਗ ਪਲੈਨਿੰਗ ਪ੍ਰੋਪਰਲੀ ਟੀਮ ਦੇ ਦੁਆਰਾ ਪਲੈਨਿੰਗ ਹੁੰਦੀ ਹੈ ਕਿ ਜਿਹੜੇ ਰੈੱਡ ਟੈਗਸ ਨੇ ਉਹਨਾਂ ਨੂੰ ਇੱਕ ਸਾਈਡ 'ਤੇ ਕਰ ਦਿਓ, ਬਲੈਕ ਟੈਗਸ ਨੇ ਅਲੱਗ ਕਰ ਦਿਓ, ਜਿਹਦੇ ਵਿੱਚ ਸਾਰਿਆਂ ਨੂੰ ਟ੍ਰੈਗਰਸ ਦਾ ਪਤਾ ਹੋਏਗਾ ਕਿ ਰੈੱਡ ਟੈਗ ਵਾਲਾ ਮੀਨਸ ਇਮੀਡੀਏਟਲੀ ਪੇਸ਼ੈਂਟ ਨੂੰ ਕੇਅਰ ਚਾਹੀਦੀ ਆ, CPR ਚਾਹੀਦਾ, ਸੋ ਉਸ ਫੋਰਮ ਦੇ ਉੱਤੇ ਪੇਸ਼ੈਂਟ ਨੂੰ ਇਮੀਡੀਏਟਲੀ ਕੇਅਰ ਦਿੱਤੀ ਜਾਂਦੀ ਹੈ, ਅਤੇ ਗ੍ਰੀਨ ਟੈਗ ਵਾਲੇ ਪੇਸ਼ੈਂਟਸ ਨੂੰ ਕੀ ਆ ਆਫਟਰ ਸਾਰਾ ਕਵਰਿੰਗ ਹੋਣ ਤੋਂ ਬਾਅਦ 'ਚ ਪੇਸ਼ੈਂਟਸ ਨੂੰ ਅਸੀਂ ਜਦੋਂ ਮਿਨੀਮਾਈਜ਼ ਸਾਡੇ ਕੋਲ ਰਿਸੋਰਸ ਐਕਸਟਰਾ ਤਾਂ ਪੇਸ਼ੈਂਟ ਨੂੰ ਕੇਅਰ ਪ੍ਰੋਵਾਈਡ ਕਰਵਾਉਂਦੇ ਹਾਂ। ਡੂ ਨਾਟ ਡਿਲੇ ਇਨ ਦਾ ਡਿਲੀਵਰੀ ਆਫ ਦਾ ਇਫੈਕਟਿਵ ਕਲੀਨਿਕਲ ਏਰੀਆ। ਹੁਣ ਪੇਸ਼ੈਂਟ ਦੇ ਵਿੱਚ ਕੀ ਹੈ ਕਿ ਜਿੱਦਾਂ ਇਫੈਕਟਿਵ ਏਰੀਆ ਦੇ ਵਿੱਚ ਪੇਸ਼ੈਂਟ ਨੂੰ ਇਮੀਡੀਏਟਲੀ ਰੈਫਰ ਕਰ ਦੇਣਾ, ਉਸਨੂੰ ਡਿਲੇ ਨਹੀਂ ਕਰਨਾ ਉਸ ਫੋਰਮ ਦੇ ਵਿੱਚ। ਟਾਈਪਸ ਆਫ ਦ ਟ੍ਰੈਗਰਸ ਕੀ ਹੈ, ਸਿੰਪਲ ਟ੍ਰੈਗਰਸ ਹੁੰਦਾ ਅਤੇ ਐਡਵਾਂਸ। ਸਿੰਪਲ ਟ੍ਰੈਗਰਸ ਦੇ ਵਿੱਚ ਕੀ ਹੁੰਦਾ, ਰੈਪਿਡ ਟ੍ਰੀਟਮੈਂਟ ਹੁੰਦਾ। ਟ੍ਰੈਗਰਸ ਸੈਪਰੇਟਡ ਆਫ ਟੂ ਦ ਇੰਜਰੀ ਇਨ ਟੂ ਦ ਫੋਰ ਗਰੁੱਪ। ਫਸਟ ਉਹੀ ਹੈ ਕਿ ਜ਼ੀਰੋ ਦੇ ਵਿੱਚ ਵਾ ਬਾਈ ਔਨ ਹੈਲਪ, ਜਿਹੜਾ ਕੀ ਹੈ ਜਿਹਨੂੰ ਘੱਟ ਲੋੜ ਹੈ ਹੈਲਪ ਦੀ,
ਡੈਡ ਪੇਸ਼ੈਂਟ ਆ ਉਹਨੂੰ ਨਾ ਸੀ ਪੀ ਆਰ ਦੀ ਲੋੜ ਪੈਣੀ ਹੈ, ਨਾ ਉਹਨੂੰ ਕੋਈ ਹੈਲਥ ਕੇਅਰ ਦੀ ਲੋੜ ਪੈਣੀ ਹੈ। ਇੰਜਰੀ ਐਂਡ ਇਮੀਡੀਏਟਲੀ ਟਰਾਂਸਪੋਰਟੇਸ਼ਨ, ਜਿਹੜੇ ਪੇਸ਼ੈਂਟ ਦੇ ਵਿੱਚ ਬਹੁਤ ਜ਼ਿਆਦਾ ਇੰਜਰੀ ਔਰ ਇਮੀਡੀਏਟਲੀ ਉਹਨੂੰ ਟਰਾਂਸਪੋਰਟੇਟ ਕੀਤਾ ਜਾ ਸਕਦਾ। ਨੈਕਸਟ ਇਜ਼ ਮਾਈਨਰ ਇੰਜਰੀ ਐਂਡ ਲੈਸ ਅਰਜੈਂਟ, ਜਿਵੇਂ ਪੇਸ਼ੈਂਟ ਦੇ ਵਿੱਚ ਕੀ ਹੋ ਕੋਈ ਫ੍ਰੈਕਚਰ ਵਗੈਰਾ ਹੋ ਗਿਆ ਪਰਟੀਕੁਲਰ ਬੋਨ ਵਗੈਰਾ ਦਾ, ਬਟ ਕੀ ਹੈ ਕਿ ਉਹਦਾ ਵਾਈਟਲ ਔਰਗਨ ਹੈ ਜਿਹੜਾ ਉਹਦੇ 'ਤੇ ਕੋਈ ਇਫੈਕਟ ਨਹੀਂ ਹੋਇਆ। ਨੈਕਸਟ ਇਜ਼ ਇੰਜਰੀ ਐਂਡ ਟਰਾਂਸਪੋਰਟ ਕੈਨ ਬੀ ਇਜ਼ ਡਿਲੇ, ਇੰਜਰੀ ਹੈਗੀ ਆ ਪੇਸ਼ੈਂਟ ਨੂੰ ਬਟ ਮਾਈਨਰਸ ਨੇ, ਜਿਹਦੇ ਕਰਕੇ ਪੇਸ਼ੈਂਟ ਦੀ ਜਿਹੜੀ ਟਰਾਂਸਪੋਰਟੇਸ਼ਨ ਆ ਉਸਨੂੰ ਅਸੀਂ ਡਿਲੇ ਵੀ ਕਰ ਸਕਦੇ ਹਾਂ। ਮੇਜਰ ਡਿਜੈਸਟਰ ਇਫੈਕਟ ਕੀ ਹੈ? ਫਸਟ ਡੈਥ ਕਿੰਨੀਆਂ ਹੁੰਦੀਆਂ, ਡਿਸੇਬਿਲਿਟੀ ਕੀ ਹੁੰਦੀ ਆ, ਇਨਕਰੀਜ਼ ਇਨ ਦਾ ਕਮਿਊਨੀਕੇਬਲਸ ਅ ਡਿਸੀਜ਼, ਸਾਈਕੋਲੋਜੀਕਲੀ ਪ੍ਰੋਬਲਮਸ ਐਂਡ ਫੂਡ ਸਟੋਰੇਜ। ਮੇਨ ਇਹਦੇ ਵਿੱਚ ਜਿਹੜੀਆਂ ਪ੍ਰੋਬਲਮਸ ਨੇ ਉਹ ਕਿਹੜੀਆਂ ਮੇਜਰ ਇਫੈਕਟ ਪਾਉਂਦੀਆਂ ਨੇ ਡਿਜੈਸਟਰਸ 'ਤੇ? ਪਹਿਲਾਂ ਤਾਂ ਜਿਹੜੀਆਂ ਡੈਥ ਹੋਈਆਂ ਉਹ ਇਸ ਓਕੇ, ਇਸ ਤੋਂ ਅੱਗੇ ਜਿਹੜੀਆਂ ਡਿਸੇਬਿਲਿਟੀਜ਼, ਜਿਹੜੇ ਪਰਸਨ ਦੇ ਵਿੱਚ ਐਬਿਲਿਟੀ ਨਹੀਂ ਰਹੀ ਕੰਮ ਕਰਨ ਦੀ, ਜਿਵੇਂ ਕੀ ਆ ਕਿਸੇ ਦੇ ਲੈਗ ਜਾਂ ਆਰਮ ਵਗੈਰਾ ਦਾ ਫ੍ਰੈਕਚਰ ਹੋ ਗਿਆ ਜਾਂ ਉਹ ਰਿਮੂਵਡ ਹੋ ਗਈ, ਐਮਪੂਟੇਟ ਕਰਨਾ ਪੈ ਗਿਆ ਔਰਗਨ, ਸੋ ਉਸ ਕਰਕੇ ਕੀ ਆ ਪੇਸ਼ੈਂਟ ਦੇ ਵਿੱਚ ਡਿਸੇਬਿਲਿਟੀ ਆ ਜਾਂਦੀ ਆ। ਕਮਿਊਨੀਕੇਬਲ ਡਿਸੀਜ਼ ਨੇ ਜਿਹੜੀਆਂ ਫਰਦਰ ਸਪਰੈਡ ਹੁੰਦੀਆਂ ਨੇ। ਕਮਿਊਨੀਕੇਬਲ ਡਿਸੀਜ਼ ਲਾਈਕ ਦੈਟ ਕੀ ਆ ਕਿ ਉਸ ਏਰੀਏ ਦੇ ਵਿੱਚ ਜਿਹੜਾ ਕਿ ਟ੍ਰਾਈਜ਼ਰ ਹੋਣ ਦੇ ਨਾਲ ਜਿਹੜੀਆਂ ਬਹੁਤ ਜ਼ਿਆਦਾ ਪ੍ਰੋਪਰਲੀ ਕਲੀਨਿੰਗ ਨਹੀਂ ਹੁੰਦੀ ਉਸ ਏਰੀਏ ਦੀ, ਜਿਵੇਂ ਐਨੀਮਲਸ ਵਗੈਰਾ ਨੇ ਮੋਸਟਲੀ ਉਸ ਏਰੀਏ ਦਾ ਪਤਾ ਨਹੀਂ ਲੱਗਦਾ, ਸੋ ਉਸ ਤੋਂ ਅੱਗੇ ਫਰਦਰ ਕੀ ਆ ਵਾਇਰਸ ਜਾਂ ਬੈਕਟੀਰੀਅਲ ਜਿਹੜੀਆਂ ਡਿਸੀਜ਼ ਨੇ ਉਹ ਸਪਰੈਡ ਹੋ ਜਾਂਦੀਆਂ ਨੇ। ਸਾਈਕੋਲੋਜੀਕਲੀ ਪ੍ਰੋਬਲਮਸ ਹੋਣ ਜਿਨ੍ਹਾਂ ਦੀਆਂ, ਜਿਵੇਂ ਕਿ ਆ ਫੈਮਿਲੀ 'ਤੇ ਇਫੈਕਟ ਪੈ ਜਾਂਦਾ ਲਾਈਕ ਦੈਟ ਕਿ ਕਿਸੇ ਫੈਮਿਲੀ ਦਾ ਕੋਈ ਮੈਂਬਰ ਹੈ ਜਿਹੜਾ ਉਸ ਡਿਜੈਸਟਰ ਦੇ ਵਿੱਚ ਉਹਦੀ ਡੈਥ ਹੋ ਗਈ ਆ, ਤਾਂ ਜਿਹੜੇ ਬਾਕੀ ਪਿੱਛੇ ਵਾਲੇ ਫੈਮਿਲੀ ਮੈਂਬਰਸ ਨੇ ਉਹਨਾਂ 'ਤੇ ਉਹਨਾਂ ਦਾ ਸਾਈਕੋਲੋਜੀਕਲੀ ਕੀ ਆ ਇੰਪੈਕਟ ਪੈ ਜਾਂਦਾ। ਨੈਕਸਟ ਇਜ਼ ਦਾ ਫੂਡ ਸਟੋਰੇਜ, ਦੁਬਾਰਾ ਉਸ ਏਰੀਏ ਦੇ ਉੱਤੇ ਫੂਡ ਸਟੋਰੇਜ ਦੀ ਪ੍ਰੋਬਲਮ ਹੈ ਲਾਈਕ ਦੈਟ ਕੀ ਆ ਕਿ ਕਲਟੀਵੇਸ਼ਨ ਕਰਨਾ, ਦੁਬਾਰਾ ਗਰੋ ਕਰਨਾ ਹੈ, ਲੈਂਡ ਦਾ ਪ੍ਰੋਪਰਲੀ ਅਰੇਂਜ ਕਰਨਾ, ਫਿਰ ਸਪਲਾਈ ਹੋਣਾ ਜੇ ਲੈਂਡਸਕੇਪਿੰਗ ਹੋ ਗਿਆ, ਜਾਂ ਉਸ ਏਰੀਏ ਦੇ ਵਿੱਚ ਕੋਈ ਰੋਡ ਜਿਹੜੀ ਟਰਾਂਸਪੋਰਟੇਸ਼ਨ ਪ੍ਰੋਪਰਲੀ ਨਹੀਂ ਹੈਗੀ, ਸੋ ਫੂਡ ਆ ਜਿਹੜਾ ਉਹ ਟਰੈਵਲ ਵੀ ਨਹੀਂ ਕਰ ਸਕਦਾ ਇੱਕ ਸਾਈਡ ਤੋਂ ਦੂਸਰੀ ਸਾਈਡ ਤੱਕ, ਉਹਦੇ ਵਿੱਚ ਟਰਾਂਸਪੋਰਟੇਸ਼ਨ ਪ੍ਰੋਬਲਮਸ ਆ ਜਾਂਦੀਆਂ ਨੇ, ਸੋ ਉਸ ਏਰੀਏ ਦੇ ਲਈ ਸਫੀਸ਼ੀਐਂਟ ਫੂਡ ਸਪਲਾਈ ਕਰਵਾਉਣਾ ਉਹ ਵੀ ਇੱਕ ਮੇਜਰ ਪ੍ਰੋਬਲਮ ਹੈ। ਕਾਮਨ ਇੰਜਰੀਜ਼ ਨੇ ਐਸੋਸੀਏਟਡ ਵਿਦ ਟੂ ਦਾ ਡਿਜੈਸਟਰ ਦੇ ਵਿੱਚ, ਨੋਰਮਲੀ ਹਰ ਇੱਕ ਨੂੰ ਇੰਜਰੀ ਹੈ ਜਿਹੜੀ ਉਹ ਪ੍ਰੋਬਲਮ ਆਈ ਹੁੰਦੀ ਹੈ, ਇਮੋਸ਼ਨਲ ਐਂਡ ਸਾਈਕੋਲੋਜੀਕਲੀ ਪ੍ਰੋਬਲਮ। ਪੇਸ਼ੈਂਟਸ ਇਮੋਸ਼ਨਲੀ ਵੀ ਡਿਸਟਰਬ ਹੁੰਦਾ ਔਰ ਫਿਜ਼ੀਕਲੀ ਵੀ ਆ, ਇੰਪੂਟੇਟ ਹੋ ਸਕਦਾ ਕੋਈ ਔਰਗਨ ਜਾਂ ਫਿਰ ਉਹਦੇ ਵਿੱਚ ਡਿਸੇਬਿਲਿਟੀ ਆ ਸਕਦੀ ਹੈ। ਪ੍ਰੋਬਲਮ ਇਨ ਦਾ ਵਿਕਟਰ ਕੰਟਰੋਲ, ਉਹਦੇ ਵਿੱਚ ਕੀ ਹੈ ਪੇਸ਼ੈਂਟਸ ਦੇ ਵਿੱਚ ਕੀ ਹੈ ਡੈਥ ਰੇਟ ਆ ਜਿਹੜੀ ਉਹ ਵੱਧ ਸਕਦੀ ਆ। ਫੂਡ ਸਟੋਰੇਜ ਪ੍ਰੋਬਲਮ ਆਏਗੀ, ਸ਼ੋਰਟੇਜ ਆਫ ਦਾ ਡਰੱਗ ਐਂਡ ਮੈਡੀਕਲ ਸਪਲਾਈ ਆ। ਹੁਣ ਡਿਜੈਸਟਰ ਦੇ ਵਿੱਚ ਕੀ ਆ ਕਿ ਜਿਹੜੀਆਂ ਅਕੋਰਡਿੰਗ ਟੂ ਦਾ ਇਮੀਡੀਏਟਲੀ ਉਸ ਏਰੀਏ ਦੇ ਵਿੱਚ ਕੀ ਹੈ ਮੈਡੀਸਨਸ ਨੇ ਜਿਹੜੀਆਂ ਉਹ ਲੈਕ ਆਫ ਸਪਲਾਈ ਹੋ ਸਕਦੀਆਂ ਨੇ, ਕਿਉਂਕਿ ਜਿਹੜੀਆਂ ਇਮੀਡੀਏਟਲੀ ਕੇਅਰ ਦੇ ਅਕੋਰਡਿੰਗ ਕੀ ਉਹਨਾਂ ਦਾ ਜਿਹੜੀ ਯੂਜਿਸ ਆ ਉਹ ਬਹੁਤ ਜ਼ਿਆਦਾ ਹੋਈ ਹੈ। ਇਨਵਾਇਰਮੈਂਟਲ ਡੈਟੋਰੇਸ਼ਨ ਹੋ ਜਾਂਦਾ, ਇਨਵਾਇਰਮੈਂਟਲ ਡਿਸਟਰਬੈਂਸ ਆ ਜਾਂਦੀਆਂ ਨੇ, ਜਿੱਦਾਂ ਕਿ ਅਸੀਂ ਪਹਿਲਾਂ ਹੀ ਡਿਸਕਸ ਕੀਤਾ ਕਿ ਐਨੀਮਲਸ ਵਗੈਰਾ ਉਸ ਏਰੀਆ ਦੇ ਵਿੱਚ ਜੇ ਕੀ ਆ ਜਿਹੜੇ ਡਿਸਟਰੋਏ ਵਗੈਰਾ ਹੋ ਗਏ ਨੇ, ਤਾਂ ਉਹਦੇ ਨਾਲ ਇਨਵਾਇਰਮੈਂਟਲ ਜਿਹੜਾ ਡੈਮੇਜ ਹੋ ਜੂਗਾ। ਸਾਈਕੋਲੋਜੀਕਲੀ ਰਿਐਕਸ਼ਨ, ਜਿਹੜੇ ਲੋਕਾਂ ਦਾ ਰਿਐਕਸ਼ਨ ਹੈ ਉਹ ਕੀ ਹੈ ਸਾਈਕੋਲੋਜੀਕਲੀ, ਕੀ ਆ ਅਪਸੈਟ ਹੋ ਜਾਣਗੇ। ਐਮਰਜੈਂਸੀ ਡਰਿਲਸ ਦੇ ਵਿੱਚ ਕੀ ਹੈ ਕਿ ਡਰੋਪ ਕਵਰ ਐਂਡ ਹੋਲਡ ਔਨ, ਉਸ ਏਰੀਏ ਦੇ ਵਿੱਚ ਕੀ ਆਪਣੇ ਆਪ ਨੂੰ ਡਾਊਨਵਰਡ ਕਰ ਦੇਣਾ ਅਤੇ ਕਵਰ ਕਰ ਲੈਣਾ ਅਤੇ ਇਸ 'ਤੇ ਉਹਦਾ ਹੋਲਡ ਔਨ ਕਰਕੇ ਰੱਖਣਾ, ਮੀਨਸ ਕਿ ਆਪਣੇ ਆਪ ਨੂੰ ਉਸ ਏਰੀਏ ਦੇ ਵਿੱਚ ਪ੍ਰੋਟੈਕਟਡ ਰੱਖਣਾ। ਫੀਚਰਸ ਆਫ ਦਾ ਡਿਜੈਸਟਰ ਡਰਿਲ ਦੇ ਵਿੱਚ ਕੀ ਆ, ਇਨਕਲੂਡ ਦਾ ਰਿਸਪੋਂਸਿਵਨੈਸ ਬਾਏ ਦਾ ਇੰਡੀਵਿਜੁਅਲ ਟੂ ਪ੍ਰੋਟੈਕਟ ਦੈਮਸੈਲ, ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਫਸਟ ਇਜ਼ ਦਾ ਮੇਨ ਰਿਸਪੋਂਸ। ਟੋਪਿਕ ਲਾਈਕ ਵਟ ਟੂ ਡੂ ਵੈਨ ਦਾ ਕਮਿਊਨੀਕੇਸ਼ਨਸ ਆਰ ਕੱਟ ਆਫ, ਜੇ ਹੁਣ ਉਹਦੇ ਵਿੱਚ ਕੀ ਹੈ ਕਿ ਕਮਿਊਨੀਕੇਸ਼ਨਸ ਕੱਟ ਆਫ ਹੋ ਗਿਆ, ਤਾਂ ਉਹਦੇ ਵਿੱਚ ਕਿੱਦਾਂ ਕਮਿਊਨੀਕੇਸ਼ਨਸ ਨੂੰ ਮੇਨਟੇਨ ਕਰਕੇ ਰੱਖ ਸਕਦੇ ਹਾਂ ਅਸੀਂ। ਪ੍ਰੋਵਾਈਡ ਏ ਚਾਂਸ ਟੂ ਪ੍ਰੈਕਟਿਸ ਫੋਰ ਇਵੈਂਟ ਸੱਚ ਐਸ ਟੂ ਦਾ ਮਾਸ ਕੈਜੁਲਾਈਜੇਸ਼ਨ, ਜਿੱਦਾਂ ਕਿ ਹੁਣ ਮਾਸ ਕੈਜੁਲਾਈਜੇਸ਼ਨ ਦੇ ਵਿੱਚੋਂ ਅਸੀਂ ਇੱਕ ਦੂਸਰੇ ਦੇ ਥਰੂ ਇਨਫੋਰਮੇਸ਼ਨ ਹੈ ਜਿਹੜੀ ਮੀਡੀਆ ਦੇ ਦੁਆਰਾ ਜਿਹੜੀ ਕੀ ਹੈ ਰਿਸੀਵਡ ਕਰ ਸਕਦੇ ਹਾਂ। ਰੈਗੂਲਰ ਡਰਿਲਸ ਆਰ ਟੂ ਦਰ ਕੇਅਰ ਫੋਰ ਦਾ ਪਬਲਿਕ ਬਿਲਡਿੰਗ ਲਾਈਕ ਟੂ ਦਾ ਗਵਰਨਮੈਂਟ ਆਫਿਸਰ, ਜਿੱਦਾਂ ਕਿ ਅਸੀਂ ਇਸ ਦੇ ਵਿੱਚ ਯੂਜ਼ ਕਰ ਸਕਦੇ ਹਾਂ ਕਿ ਪਬਲਿਕ ਬਿਲਡਿੰਗਸ, ਜਿੱਦਾਂ ਕਿ ਹੁਣ ਇਸ ਸਟ੍ਰੈਗਲਸ ਦੇ ਵਿੱਚ ਕੀ ਹੈ ਕਿ ਹੋਸਪਿਟਲਸ ਦੀ ਜੇ ਸਪੇਸ ਘੱਟ ਪੈ ਰਹੀ ਹੈ, ਤਾਂ ਉਸ ਦੇ ਵਿੱਚ ਅਸੀਂ ਕੀ ਆ ਪਬਲਿਕ ਗਵਰਨਮੈਂਟ ਜਿਹੜੀਆਂ ਬਿਲਡਿੰਗਸ ਨੇ ਉਹਨਾਂ ਨੂੰ ਯੂਜ਼ ਕਰ ਸਕਦੇ ਹਾਂ, ਜਿੱਦਾਂ ਕਿ ਸਕੂਲਸ ਵਗੈਰਾ ਨੂੰ ਕਨਵਰਟ ਕਰ ਸਕਦੇ ਹਾਂ ਹੋਸਪਿਟਲਸ ਦੇ ਵਿੱਚ। ਕ੍ਰਾਈਸਿਸ ਕੰਡੀਸ਼ਨ ਵਿੱਚ ਰੋਲ ਆਫ ਦਾ ਨਰਸ ਕੀ ਹੋਏਗਾ, ਫੈਸਿਲੀਟੇਟ ਪ੍ਰਪੇਅਰ ਵਿਦ ਦਾ ਕਮਿਊਨਿਟੀ, ਕਮਿਊਨਿਟੀ ਦੇ ਅਕੋਰਡਿੰਗ ਉਹਨੇ ਉਸਨੂੰ ਫੈਸਿਲਿਟੀਜ਼ ਨੇ ਜਿਹੜੀਆਂ ਪ੍ਰੋਵਾਈਡ ਕਰਵਾਉਣੀਆਂ। ਪ੍ਰੋਵਾਈਡ ਦਾ ਅਪਡੇਟ ਰਿਕਵਰੀ ਟੂ ਦਾ ਅਨਵੇਰੇਬਲ ਪਾਪੂਲੇਸ਼ਨ ਵਿਦਇਨ ਦਾ ਕਮਿਊਨਿਟੀ, ਕਮਿਊਨਿਟੀ ਦੇ ਵਿੱਚ ਜਿਹੜੀ ਹੋਰ ਪਾਪੂਲੇਸ਼ਨ ਹੈ ਉਸਨੂੰ ਅਪਡੇਟਡ ਰਿਕਾਰਡਡ ਆ ਜਿਹੜਾ ਉਹਦਾ ਮੇਨਟੇਨ ਕਰਕੇ ਰੱਖਣਾ। ਨਰਸ ਲੀਡਸ ਟੂ ਦੀ ਪ੍ਰੀ ਪਾਰਟਨਸ ਐਫਰਟਸ, ਜਿਹੜੇ ਕਿ ਉਹਨੇ ਪ੍ਰੀ ਪ੍ਰੈਸਰੀ ਦੇ ਵਿੱਚ ਫੋਰਮ ਦੇ ਵਿੱਚ ਜਿਹੜੇ ਐਫਰਟਸ ਨੇ ਉਹਨਾਂ ਨੂੰ ਯੂਜ਼ ਕਰਨਾ। ਪੇ
प्ले मल्टीटोरल रोल इन द कम्युनिटी. कम्युनिटी के उन्हें हेल्थ केयर रोल भी प्रोवाइड करना, एडवाइजर भी रोल प्रोवाइड करना, इंस्ट्रक्टर भी करना, उन्हें लोगों को इंस्ट्रक्शन देनिया ने, उन्होंने एडवाइस करना हेल्थ एजेंसी रिगार्डिंग, और पेशेंट एज अ केयर भी प्रोवाइड करनी है. शुड अंडरस्टैंड द कम्युनिटी रिसोर्सिज, जिन्हें वे को अंडरस्टैंड हो सकते हैं कम्युनिटी रिसोर्सिज उन्होंने यूटीलाइज करना यूज करन दे विच, लाइक दैट की आ कि कई हर्ब्स होंगे ने उन्होंने बारे नॉलेज दे सकते हैं असं पेशेंट न. सो वे रिगार्डिंग उन्होंने जिन्हें भी वो कम्युनिकेशन होनगियां उन्होंने बारे उन्होंने रिसोर्स फाइंड आउट करना. इनवॉल्व इन द कम्युनिटी ऑर्गनाइजेशन, जिन्ना जिन्ना वो इनवॉल्व कर सकती है कम्युनिटी ऑर्गनाइजेशन के अपने आप में इनवॉल्व करे, ताकि किसी एनजीओ के थ्रू की है लोगों के अवेयरनेस जी क्रिएट कर सकती है. थैंक यू स्टूडेंट्स.